हर संतानो हो रथाओ रही हर नान निमाने जन नानक नाम दीपान है हर नान ताने। श्लोक मतलब पहला जे मोहा का कर्म है कर्म पितरी दे अगे बस जानी है पितरी चोर करे वड़ी है हाथ डाल के मुस्किए करे नान आगे सो मिले काले महला पहला जो जो रूस नावनी आवे बारो बार झूठे झूठा मुख से नित होए खुआर सूचे एह ना आखिए है बहन जे पिंडा तोए सूचे से ही नानका जिन मन वस्या सोए थोड़ी तुरे पुराने पौन वे हर रंगी हर मसवारिया कोठे मंडप माड़िया लाए बैठे हर सारिया चीज करन मन पाप दे नाही हारिया कर फरमाए सिखाया एक मेहलत मरन सारिया जर आए जोगन हारिया जोगन हारिया जिथे जाए तो है मेरा सतगुरु सो स्थान सुहावा राम राजे गुर सिखी सो थान पालिया लै दूर मुकला गुर सिखा की काल आए पई जिन हर नाम ते आवा जिन नानक सतगुर पूजिया तिन हर पूज करावा। सुनो जेकर सुख मनिया सब दसन होए गोहे ते लकड़ी अंदर कीड़ा होए जेत दाने आन के जिया बाज ना कोए पहला पानी जियो है हरे सबको सुत क्यों कर रखी है सुत सबर सो नानक सुत के बना उतरे मन का सूरक लोग हैं जेवा सूतकु अखी सूरक वेखना पर प्रे पर धनरू कनी सूत कन पहला इतबारी खाहे नानक हंसा आदमी बदे जम पर जाहे महला पहला सबो सूरक फर्म है दूजे लगे जाए जमण मरना हुक्म है खाना पीना पवित्र है जे तुम सुबाहे नानक जिने गुमख पूजिया तिना सूतक ना है पौड़ी सब गड़बड़ा कर सलाही है जिस बिच वड़िया वड़ियाँ सह मिले तन दरियाँ जा चित पाना तमन वसाइयां कर हुक्म मस्तक हाथ धर विच मार कड़ियां बुरियाँ सह चुके ਅਥਦਾਰ ਸਾਹਿਬ ਕਰੀਏ ਸ਼ੁਰੂ ਜੀ ਹਾਂਜੀ ਗੁਰੂ ਕਹਿ ਰਹੀ ਸਾਧ ਸੰਗਤ ਜੀ ਔਰ ਰਲ ਕੇ ਇੱਕ ਵਾਰੀ ਘਰਾਂ ਚ ਬੈਠੇ ਬਹੁਤ ਕੱਜ ਕੇ ਅਥਦਾ ਸਤਿ ਦੀ ਸ਼ਾਂਤ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀਓ ਅੱਜ ਫਿਰ ਬਹੁਤ ਸਵਾਗਤ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ ਜੀ
और हल्के बैठ के गुरु की बड़ियाई करिए, गुण विचारिए, ताकि साड़ी भी जिंदगी साडा भी जीवन गुरु वाले पासे गुणा वाले पासे लग सके। दिलां विचार ना जाप की सेवा च एकता कौर जी के परिवार वालों की जानी है। फिर श्लोक के विचार अज कबीर जी के अगले श्लोक अज विचार करते हैं। आओ जी एकता कौर जी, पहला महसूस करके मतलब समझ के आह एकाग्रचित होके आप सारे जाने विचार जाप की सेवा करिए जी। इस तरह जाप करिए कि सतगुरु साढ़े हाजिर नाजर हो। आओ जी एक बार वाहेगुरु जी का खालसा वाहेगुरु जी का खालसा। ओंकार सतनाम करता पुरख निरभौ निर्वैर अकाल मूरत अजूनी सैभं गुर प्रसाद। एक ओंकार सतनाम करता पुरख निरभौ निर्वैर अकाल मूरत अजूनी सैभं गुर प्रसाद। एक ओंकार सतनाम करता पुरख निरभौ निर्वैर अकाल मूरत अजूनी सैभं गुर प्रसाद। एक ओंकार सतनाम करता पुरख निरभौ निर्वैर अकाल मूरत अजूनी सैभं गुर प्रसाद। एक ओंकार सतनाम करता पुरख निरभौ निर्वैर अकाल मूरत अजूनी सैभं गुर प्रसाद। वाहे गुरु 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 वाहे गुरु। वाहेगुरु जी का खालसा वाहेगुरु जी की फतेह। सो जिदा अंकल दस्या सी नेक्स्ट श्लोक करांगे जी जो कि 53। सो मैं रिक्वेस्ट कर दिया स्क्रीन शेयर कर। सो हर ना दुबला तेरा ताल ना है की एक जियो के सावन चौकाल कभी हर ना दुबला ए हर यारा ताल नाख अहेरी एक जियो एक जियो के पावन चौका पदर। जैसे देखिए जी दुबला मतलब दुबला या फिर कमजोर, हरना मतलब जीव हरन, ए जगत एह ताल एह जगत रूप तालाब, हरियारा मतलब हरियावला जिस विच माइक पोगा दी हरियावल है, अहेरी मतलब शिकारी बेअंत विकार, एक मतलब इकल्ला,
जियो मतलब जीव या जिन कह सकते हैं, केता काल मतलब कि किन्ना कु समा, कितना कु समा, बहुत चिर तक नहीं बंचो मैं बच सकता हाँ। सो अर्थ है जी, हे कबीर यह जगत एक ऐसा सरोवर है जिस विच बेअंत मायक भोगा दी हरियावल है, मेरी यह जिंद रूप हरन कमजोर है, इस हरियावल वल जान तो रह नहीं सकता, मेरी जिंद एक इकली है, इसनु फसान लाइक मायक भोग लखा विकारी हन, इन्हां दी मार तो अपने मार तो बचन नहीं अपने उदम नाल मैं बहुत अच्छी बच नहीं सकता। सो इहदे विच कबीर जी कह रहे हैं हरना दुबला कि साडी उह जिंद जान नूं ना हरन दी तरह कह रहे हैं, हरन मतलब हिरन मतलब डियर, क्योंकि वह कमजोर होंगे ना तो दुबला मतलब दुबला जिदा अं कहने ना कि दुबला है कमजोर है कि वह कमजोर है वीक है, ये मतलब ये जगत की गल होती है। हरियारा मतलब वही सेम कि हरियारा असं कहने ना हरियावल है खिलिया होया है कि अच्छी हरियावल है, तो हरियावल असं ज्यादातर कहने कि बहुत अच्छी सुंदर चीज को देखने लिए है, तो जी माया है माया की भी हरियावल कुछ इदा ही है कि जी अट्रैक्ट करती है मतलब कि बंदे नु खिंच लेंदी अपनी तरफ। ताल मतलब तालाब किया गया है, तो कहते हैं कि कबीर जी कहते ने कि मेरी जेड़ी जिंद रूप है हरन की तरह है जो कि कमजोर है दिल तो मतलब कि दुबला है कमजोर है, ते ए ना ए जेड़ी मतलब कि हरियावल रूप तालाब जो कि जगत नु असीं कह रहे हैं ए भी वल की हो रही है अट्रैक्ट हुई जा रही है, ते अगर मैं लाख अहेरी मतलब मैं लख जतन नहीं कर लवा कि मेरे को लख हो भी जाए कि मैं किन्ना कुछ यह जियो मतलब मैं अपनी जिंद जान किन्ना चिर इस चीज तो बचा के रख सकता कि मैं मतलब कि मेरे तो अपने इन्ने उदम मैं अपने है नहीं कि मेरे को इन्नी एबिलिटी नहीं है कि मैं अपने आप लिमिट्स लगा सकता कि मैं अपने आप में बचा सकता। सो एक तो ये गल देखने वाली कि वह सारी मतलब कि सानू हरन की तरह कह रहे क्योंकि वह हिरन जो होंगे मतलब बहुत कमजोर एनिमल कहा जाता है उन्होंने क्योंकि वह कमजोर होंगे कि ज्यादा कुछ नहीं कर पाता, तो हरियारा मतलब जो जगत हरियारा तालाब की तरह गया है जिसे मायक भोगा ने, तो लाख अहेरी मतलब बहुत सारी विकार अहेरी अहेरी मतलब शिकार शिकार की ने सारे विकार सराउंडिंग थॉट्स जो सानू किरे हुए हैं साड़ी आत्मा नू किरे हुए हैं कि असी मायक भोगा वाल जा रहे हैं माया वाल ज्यादा बढ़ते जा रहे। सो मैं ये एक छोटी जी स्टोरी शेयर करना चाहवागी जो मैं पढ़ी, कहते कि ना एक राजा सीगा, एक राजे की चार पत्नियां सी, ते ना दस दस स्टोरी विच कि ना जेड़ी उहदी चौथी पत्नी सी राजा उन्हें बहुत प्यार करता सी बहुत ही ज्यादा मतलब उन्हें खूब सजा के रखता सी उन्हें खूब शिंगार लिए समान भी लेके दिंदा सी उहदी हर इच्छा पूरी करता सी ते ओह जो नहीं भी मांगदी सी ना ओह भी उन्हें लेके दिंदा सी मतलब इन्ना ज्यादा प्यार उन्हें करता सीगा ते अपना बेस्ट आउट ऑफ दे सकता सी कि जिन्ना बेस्ट करता उस तो ज्यादा ही करके दिंदा सी, सो इन्ना प्यार वो फोर्स अपनी वाइफ नू करता सी। फिर गल आंदी थर्ड वाइफ की, तीसरी वाइफ नू भी वो प्यार करता सीगा, ते प्यार करता सी ते उहनू ज्यादा उहदा थोड़ा शो ऑफ करता सी मतलब शो ऑफ इन द सेंस कि नाल दे जिवें उहदे किंगडम सीगे नाल दे राजे सी ते उहनां च उहनां नू उहनू उहदा शो ऑफ करता सी कि हाँ मेरी वाइफ इन्नी अच्छी है किन्नी गुणवान है या फिर किन्नी सुंदर है, तो उहदा शो ऑफ थोड़ा करता सी ते वह भी उहदे नाल भी वह प्यार करता सी उहदी भी केयर करता सी। फिर उहदी आंदी है सेकंड वाइफ उहदी जो सी ना वह एक मतलब कि काइंड सी कंसीडरेट सी मतलब कि पेशेंस वाली सी मतलब कि प्यार वाली सी उहदा ध्यान रखदी सी ते थोड़ी पेशेंस वाली सी, ते जद भी कोई राजे नूं डिफिकल्टी आंदी सी या फिर उहते कोई मुसीबत आंदी सी तो वह जिहड़ी रानी सी उहदी मतलब कि हैल्प करदी सी अपनी बुद्धि नाल अपनी क्लेवरनेस नाल ते हमेशा उहदा साथ दिंदी सी, ते जिहड़ा भी उहदा मतलब राजे खड़ा सी उहदे विच उहदा भी योगदान सीगा। अच्छी पार्टनर होंगी है जो साथ दी अपने पति की जो वो कुछ कहता है तो वो आज्ञा पूरी अच्छी तरह मनती है जिदा एक अः कहने ना कि पत्नी मनना चाहिए उस तरह।
ਮਤਲਬ ਉਹ ਵੀ ਇੰਨੀ ਅੱਛੀ ਸੀ ਕਿ ਉਹਦੇ ਵੀ ਬਹੁਤ ਸਾਰੇ ਕੰਟਰੀਬਿਊਸ਼ਨ ਸੀਗੇ ਉਹਦਾ ਉਸ ਰਾਜੇ ਵਿੱਚ ਉਸ ਜਿਹੜੀ ਉਹਦੀ ਕੋਲ ਪੈਸਾ ਸੀ ਇੰਨਾ ਜਿਹੜਾ ਉਹਨੇ ਕਮਾਇਆ ਸੀ ਧਨ ਦੌਲਤ ਉਹਦੇ ਵਿੱਚ ਵੀ ਉਹਦੇ ਬੜਾ ਯੋਗਦਾਨ ਸੀਗਾ ਪਰ ਜਿਹੜਾ ਦਾਦਾ ਸੀ ਨਾ ਉਹਦੀ ਇੰਨੀ ਜ਼ਿਆਦਾ ਕੇਅਰ ਨਹੀਂ ਕਰਦਾ ਸੀ ਉਹਨੂੰ ਮਤਲਬ ਉਪਰੋਂ ਉਪਰੋਂ ਕਰ ਦਿੰਦਾ ਸੀਗਾ ਇੰਨਾ ਜ਼ਿਆਦਾ ਪਿਆਰ ਨਹੀਂ ਕਰਦਾ ਸੀ ਤੇ ਜਿਹੜਾ ਜਿਹੜੀ ਰਾਣੀ ਸੀ ਉਹ ਹਮੇਸ਼ਾ ਉਹਨੂੰ ਦਿਲੋਂ ਪਿਆਰ ਕਰਦੀ ਸੀ ਮਤਲਬ ਕਿ ਉਹਨੂੰ ਅਗਰ ਉਹਨੂੰ ਲੱਗਦਾ ਸੀ ਨਾ ਕਿ ਅਗਰ ਮੇਰੇ ਰਾਜੇ ਨੇ ਮੈਨੂੰ ਕੁਛ ਕੀਆ ਹੈ ਜਾਂ ਫਿਰ ਮੈਂ ਤਾਂ ਕੁਛ ਚਾਹੁੰਦੀ ਹਾਂ ਤਾਂ ਮੈਂ ਉਹਨੂੰ ਆਪਣਾ ਬੈਸਟ ਕਰਕੇ ਦੇਵਾਂ ਤੇ ਉਹਨੇ ਹਮੇਸ਼ਾ ਅੱਛਾ ਕਰਦੀ ਸੀ ਤੇ ਰਾਜਾ ਇੰਨਾ ਨਹੀਂ ਕਰਦਾ ਸੀ ਉਹ ਬਾਕੀ ਤਿੰਨੋਂ ਵਾਈਫ ਤੇ ਆਪਣਾ ਜ਼ਿਆਦਾ ਧਿਆਨ ਦਿੰਦਾ ਸੀ ਸਭ ਤੋਂ ਜ਼ਿਆਦਾ ਫੋਰਥ ਤੇ ਤੇ ਜਦ ਹੁਣ ਇੱਕ ਵਾਰੀ ਨਾ ਰਾਜਾ ਜਿਹੜਾ ਬਿਮਾਰ ਪੈ ਜਾਂਦਾ ਤੇ ਉਹਨੂੰ ਪਤਾ ਲੱਗਦਾ ਕਿ ਉਹਦੇ ਕੋਲ ਟਾਈਮ ਬਹੁਤ ਘੱਟ ਰਹਿ ਗਿਆ ਉਹਦੇ ਕੋਲ ਟਾਈਮ ਬੜਾ ਘੱਟ ਰਹਿ ਗਿਆ ਤੇ ਉਹ ਕਹਿੰਦਾ ਕਿ ਹੁਣ ਮੈਂ ਇੰਨੀ ਉਮਰ ਆਪਣੀ ਇੰਨੀ ਲਗਜ਼ਰੀਅਸ ਲਾਈਫ ਜੀ ਲਈ ਹੈ ਕਿ ਮੇਰੇ ਕੋਲ ਇੰਨਾ ਪੈਸਾ ਧਨ ਸੀਗਾ ਮੈਂ ਇੰਨਾ ਜ਼ਿਆਦਾ ਜੀ ਲਿਆ ਹੈ ਠੀਕ ਹੈ ਤੇ ਹੁਣ ਉਹ ਸੋਚਦਾ ਕਿ ਹੁਣ ਮੈਂ ਇੰਨਾ ਤੱਕ ਜੀ ਲਿਆ ਤੇ ਮੇਰੇ ਨਾਲ ਮੇਰੇ ਚਾਰੋਂ ਵਾਈਫ ਸੀਗੀਆਂ ਤੇ ਹੁਣ ਮੈਂ ਇਕੱਲਾ ਜਾਣ ਵਾਲਾ ਮੈਂ ਕਿਹਾ ਮੇਰੇ ਕੋਲ ਟਾਈਮ ਘੱਟ ਹੈ ਸਮਾਂ ਘੱਟ ਹੈ ਤਾਂ ਮੈਂ ਹੁਣ ਇਕੱਲੇ ਹੀ ਜਾਵਾਂਗਾ ਤਾਂ ਉਹ ਇਹ ਸਵਾਲ ਨਾ ਫਿਰ ਆਪਣੀ ਇੱਕ ਇੱਕ ਕਰਕੇ ਸਾਰੀ ਪਤਨੀਆਂ ਤੋਂ ਪੁੱਛਦਾ ਪਹਿਲਾਂ ਆਪਣੀ ਚੌਥੀ ਪਤਨੀ ਤੋਂ ਪੁੱਛਦਾ ਕਿ ਹੁਣ ਤੁਹਾਨੂੰ ਪਤਾ ਹੈ ਜਿੱਦਾਂ ਕਿ ਮੈਂ ਬਿਮਾਰ ਹਾਂ ਤੇ ਮੇਰੇ ਕੋਲ ਸਮਾਂ ਬੜਾ ਘੱਟ ਹੈ ਤੇ ਮੈਂ ਕਿਸੇ ਵਿਅਕਤ ਮੈਨੂੰ ਮਤਲਬ ਕਿ ਪਰਮਾਤਮਾ ਨਾਲ ਲਿਵ ਲੱਗ ਸਕਦੀ ਹੈ ਤਾਂ ਕੀ ਤੁਸੀਂ ਮੈਨੂੰ ਮੇਰੇ ਨਾਲ ਚੱਲੋਗੇ ਮੈਨੂੰ ਇਕੱਲਾ ਤਾਂ ਨਹੀਂ ਛੱਡੋਗੇ ਉਹ ਏਦਾਂ ਸਵਾਲ ਪੁੱਛਦਾ ਤੇ ਉਹਦੀ ਚੌਥੀ ਪਤਨੀ ਜਵਾਬ ਦਿੰਦੀ ਹੈ ਸਿੱਧਾ ਹੀ ਜਵਾਬ ਦਿੰਦੀ ਹੈ ਨਹੀਂ ਜੀ ਮੈਂ ਤੁਹਾਡੇ ਨਾਲ ਨਹੀਂ ਜਾ ਸਕਦੀ ਤਾਂ ਮਤਲਬ ਕਿ ਸੋਰੀ ਮੈਂ ਨਹੀਂ ਤੁਹਾਡੇ ਨਾਲ ਜਾ ਸਕਦੀ ਤੁਸੀਂ ਆਪਣੇ ਰਸਤੇ ਜਾਓਗੇ ਜੀ ਮੈਂ ਤੁਹਾਡੇ ਨਾਲ ਸਿਰਫ ਇੱਥੇ ਤੱਕ ਮੇਰੇ ਸੀਗੇ ਸੰਬੰਧ ਤੇ ਫਿਰ ਉਹ ਰਾਜੇ ਨੂੰ ਬੜਾ ਬੁਰਾ ਲੱਗਦਾ ਹੈ ਜਿੱਦਾਂ ਇੱਕ ਮਤਲਬ ਛੁਰੀ ਮਾਰਦੇ ਨਾ ਦਿਲ ਵਿੱਚ ਉਹਨੂੰ ਏਦਾਂ ਲੱਗੀ ਉਹ ਗੱਲ ਤੋਂ ਉਹਦੇ ਸੀਨੇ ਵਿੱਚ ਆ ਕੇ ਫਿਰ ਉਹਦੀ ਤੀਜੀ ਪਤਨੀ ਦੀ ਗੱਲ ਆਉਂਦੀ ਹੈ ਉਹਨੂੰ ਪੁੱਛਦਾ ਹੈ ਕਿ ਹਾਂਜੀ ਮੈਂ ਹੁਣ ਮੇਰੇ ਕੋਲ ਸਮਾਂ ਘੱਟ ਹੈ ਕਿ ਤੁਸੀਂ ਮੇਰੇ ਨਾਲ ਰਹੋਗੇ ਕਿ ਤੁਸੀਂ ਮੈਨੂੰ ਇਕੱਲਾ ਤਾਂ ਨਹੀਂ ਛੱਡੋਗੇ ਤਾਂ ਉਹਦੀ ਤੀਜੀ ਪਤਨੀ ਕਹਿੰਦੀ ਹੈ ਕਿ ਸੋਰੀ ਜੀ ਮਤਲਬ ਮੈਨੂੰ ਤੁਹਾਡੇ ਤੋਂ ਵੀ ਲੈਣਾ ਦੇਣਾ ਮੇਰਾ ਇੱਥੇ ਤੱਕ ਹੀ ਤੁਹਾਡੇ ਨਾਲ ਸੀਗਾ ਤੇ ਤੁਸੀਂ ਮਰ ਜਾਓਗੇ ਤਾਂ ਮੈਂ ਕੋਈ ਨੀ ਰੀਮੈਰੀ ਕਰ ਲਾਂਗੀ ਦੁਬਾਰਾ ਤੋਂ ਵਿਆਹ ਕਰ ਲਾਂਗੀ ਤੇ ਉੱਥੇ ਫਿਰ ਉਹਨੂੰ ਝਟਕਾ ਲੱਗਦਾ ਫਿਰ ਉਹਨੂੰ ਥੋੜਾ ਦਰਦ ਹੁੰਦਾ ਕਿ ਮੈਂ ਇੰਨਾ ਕੀਤਾ ਫਿਰ ਉਹ ਸੈਕਿੰਡ ਪਤਨੀ ਦੀ ਗੱਲ ਆਉਂਦੀ ਹੈ ਤੇ ਉਹ ਸੈਕਿੰਡ ਵਾਈਫ ਨੂੰ ਪੁੱਛਦਾ ਹੈ ਕਿ ਤੁਸੀਂ ਹੁਣ ਉਹ ਅੱਛੀ ਵਾਲੀ ਜਿਹੜੀ ਹੁੰਦੀ ਹੈ ਜਿਹੜੀ ਉਹਦਾ ਸਾਥ ਦਿੰਦੀ ਹੈ ਜਿਹਨੂੰ ਹਮੇਸ਼ਾ ਉਹਨੂੰ ਸਮਝਾਉਂਦੀ ਹੈ ਤੇ ਉਹਨੂੰ ਪੁੱਛਦਾ ਕਿ ਮੈਂ ਮੇਰੇ ਕੋਲ ਸਮਾਂ ਘੱਟ ਹੈ ਕੀ ਤੁਸੀਂ ਮੇਰੇ ਨਾਲ ਚੱਲੋਗੇ ਉਹਨੂੰ ਐਕਸਪੈਕਟੇਸ਼ਨ ਹੁੰਦੀ ਹੈ ਕਿ ਹਾਂ ਇਹ ਹਾਂ ਕਹੇਗੀ ਮੈਨੂੰ ਲੱਗਦਾ ਤੇ ਉਹ ਵੀ ਕਹਿ ਦਿੰਦੀ ਹੈ ਜੀ ਆਈ ਐਮ ਸੋਰੀ ਕਿ ਮੈਂ ਸਿਰਫ ਤੁਹਾਡੇ ਮਤਲਬ ਕਿ ਤੁਹਾਡੀ ਸਮਾਧ ਤੱਕ ਤੁਹਾਡੇ ਨਾਲ ਜਾ ਸਕਦੀ ਉਸ ਤੋਂ ਅੱਗੇ ਮੇਰੇ ਹੱਥ ਵਿੱਚ ਨਹੀਂ ਹੈ ਮੈਂ ਉਸ ਤੋਂ ਅੱਗੇ ਨਹੀਂ ਜਾ ਸਕਦੀ ਕਿਉਂਕਿ ਮੇਰੀ ਆਪਣੀ ਜ਼ਿੰਦਗੀ ਮੈਂ ਉਹਨੂੰ ਜੀਣਾ ਹੈ ਤੇ ਉੱਥੇ ਮਨਾ ਕਰ ਦਿੰਦੀ ਹੈ ਤੇ ਉਹ ਗੱਲ ਬਹੁਤ ਜ਼ਿਆਦਾ ਲੱਗ ਜਾਂਦੀ ਹੈ ਫਿਰ ਰਾਜੇ ਨੂੰ ਫਿਰ ਇੱਕ ਰਾਜਾ ਡਿਪਰੈਸਡ ਹੋ ਜਾਂਦਾ ਉਹਨੂੰ ਲੱਗਦਾ ਕਿ ਬਸ ਖਤਮ ਹੈ ਮੇਰੀ ਕਹਾਣੀ ਤਾਂ ਉਹਨੂੰ ਮਤਲਬ ਮੈਨੂੰ ਇਕੱਲੇ ਹੀ ਜੀਣਾ ਤੇ ਫਿਰ ਪਿੱਛੋਂ ਦੀ ਇੱਕ ਆਵਾਜ਼ ਆਉਂਦੀ ਹੈ ਉਹ ਆਵਾਜ਼ ਕਿਹਦੀ ਹੁੰਦੀ ਉਹਦੀ ਫਸਟ ਵਾਈਫ ਦੀ ਤੇ ਉਹਦੀ ਆਵਾਜ਼ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਜਾਵਾਂਗੀ ਜਿੱਥੇ ਮਰਜ਼ੀ ਜਾ ਜਿੱਥੇ ਮਰਜ਼ੀ ਜਾਏਗਾ ਜਿਵੇਂ ਮਰਜ਼ੀ ਜਾਏਗਾ ਮੈਂ ਤੇਰੇ ਨਾਲ ਜਾਵਾਂਗੀ ਤੋ ਘੁੰਮ ਕੇ ਦੇਖਦੇ ਤਾਂ ਉਹਦੀ ਫਸਟ ਵਾਈਫ ਖੜੀ ਹੁੰਦੀ ਹੈ ਤੋ ਮਤਲਬ ਕਿ ਉਹਦੀ ਅੱਖਾਂ ਫਿਰ ਜਾਂਦੀਆਂ ਨੇ ਕਿ ਮੈਂ ਇਹਦਾ ਕਦੀ ਇੰਨਾ ਕੀਤਾ ਵੀ ਨਹੀਂ ਉਹਨੂੰ ਲੱਗਦਾ ਹੈ ਕਿ ਮੈਂ ਇੰਨਾ ਉਹਦਾ ਧਿਆਨ ਦਿੱਤਾ ਫਿਰ ਵੀ ਇਹ ਮੇਰੇ ਨਾਲ ਕਿਉਂ ਜਾਣਾ ਚਾਹੁੰਦੀ ਹੈ ਫਿਰ ਵੀ ਇਹ ਮੇਰਾ ਇੰਨਾ ਸਾਥ ਦੇ ਰਹੀ ਹੈ ਸੋ ਉਹਦੇ ਵਿੱਚ ਲਾਸਟ ਵਿੱਚ ਮੋਰਲ ਸੀਗਾ ਕਹਿੰਦੇ ਕਿ ਸਾਡੇ ਸਾਰਿਆਂ ਦੀ ਲਾਈਫ ਵਿੱਚ ਚਾਰ ਵਾਈਫਸ ਹੁੰਦੀਆਂ ਨੇ ਉਹ ਚਾਰ ਵਾਈਫਸ ਕਿਹੜੀ ਕਿਹੜੀ ਹੈ ਚੌਥੀ ਵਾਲੀ ਜਿਹੜੀ ਉਹ ਸਾਡੀ ਬੋਡੀ ਹੈ ਜੀ ਸਾਰੀ ਉਮਰ ਅਸੀਂ ਆਪਣੀ ਬੋਡੀ ਨੂੰ ਤਿਆਰ ਕਰਨ 'ਚ ਉਹਨੂੰ ਐਡੋਰੇਬਲ ਬਣਾਉਂਦੇ ਰਹਿੰਦੇ ਹਾਂ ਕਿ ਸੁੰਦਰ ਦਿਖੇ ਗੁੱਡ ਲੁਕਿੰਗ ਹੋਵੇ ਬੰਦਾ ਪਰ ਲਾਸਟ ਵਿੱਚ ਕੀ ਹੁੰਦਾ ਜਦ ਅਸੀਂ ਮਰਨਾ ਤੇ ਇਹਨੇ ਸਾਡੇ ਨਾਲ ਨਹੀਂ ਜਾਣਾ ਤੇ ਸਾਡੀ ਚੌਥੀ ਪਤਨੀ ਹੈ ਥਰਡ ਵਾਈਫ ਉਹ ਕਹਿ ਰਹੇ ਥਰਡ ਵਾਈਫ ਨੂੰ ਕਿਹਦੇ ਨਾਲ ਕੋਰੀਲੇਟ ਕਰ ਰਹੇ ਉਹ ਕਹਿੰਦੇ ਕਿ ਤੁਹਾਡੀ ਥਰਡ ਵਾਈਫ ਜੋ ਹੈ ਤੁਹਾਡੀ ਕੀ ਹੈ ਜੋ ਵੀ ਤੁਸੀਂ ਕਮਾਇਆ ਪੂਰੀ ਜ਼ਿੰਦਗੀ ਤੁਹਾਡੀ ਵੈਲਥ ਹੋ ਗਈ ਤੁਹਾਡੇ ਪੈਸ਼ਨਸ ਹੋ ਗਏ ਤੁਹਾਡੇ ਸਟੇਟਸ ਹੋ ਗਿਆ ਜੋ ਤੁਸੀਂ ਆਪਣੀ ਲਾਈਫ ਵਿੱਚ ਕਮਾਇਆ ਉਹ ਕੀ ਹੈ ਉਹ ਤੁਹਾਡੇ ਨਾਲ ਨਹੀਂ ਜਾਣਾ ਉਹ ਸਿਰਫ ਕੀ ਹੈ ਕਿ ਉਹ ਮਤਲਬ ਕਿ ਜਦ ਤੁਸੀਂ ਚਲੇ ਜਾਣਾ ਤਾਂ ਉਹ ਦੂਸਰਿਆਂ ਵਿੱਚ ਵੰਡੀ ਜਾਏਗੀ ਤੇ ਮਤਲਬ ਉਹਨੇ ਦੁਬਾਰਾ ਤੋਂ ਦੂਸਰੀ ਜਗ੍ਹਾ ਚਲੀ ਜਾਏਗੀ ਜਿਸ ਤਰ੍ਹਾਂ ਅਸੀਂ ਕਹਿੰਦੇ ਨਾ ਕਿ ਮਤਲਬ ਕਿ ਜਿਹੜੇ ਪੇਰੈਂਟਸ ਹੁੰਦੇ ਆ ਉਹਨਾਂ ਦੀ ਅੱਗੇ ਪ੍ਰੋਪਰਟੀਜ਼ ਵਗੈਰਾ ਅੱਗੇ ਵੰਡਤੀ ਜਾਂਦੀ ਹੈ ਬੱਚਿਆਂ ਨੂੰ ਤੇ ਇਸੇ ਤਰ੍ਹਾਂ ਮਤਲਬ ਕਿ ਉਹਨਾਂ ਦਾ ਤਾਂ ਕੁਛ ਰਿਹਾ ਨਹੀਂ ਤੇ ਉਹਨਾਂ ਨਾਲ ਤਾਂ ਕੁਛ ਗਿਆ ਨਹੀਂ ਤਾਂ ਡਿਸਟ੍ਰੀਬਿਊਟ ਹੋ ਜਾਂਦਾ ਹੈ ਫਿਰ ਉਹ ਗੱਲ ਆਉਂਦੀ ਕਿ ਸੈਕਿੰਡ ਵਾਈਫ ਹੁੰਦੀ ਹੈ ਸਾਡੇ ਫੈਮਿਲੀ ਤੇ ਫਰੈਂਡ ਕਿ ਸਾਡੀ ਫੈਮਿਲੀ ਫਰੈਂਡਸ ਸਾਡੇ ਨਾਲ ਹੈ ਜਦ ਤੱਕ ਅਸੀਂ ਜਿੰਦਾ ਹੈ ਸਾਡੇ ਨਾਲ ਦੁੱਖ ਸੁੱਖ ਨਿਭਾਉਂਦੇ ਆ ਕਈ ਤਾਂ ਸੁੱਖ 'ਚ ਆਉਂਦੇ ਆ ਦੁੱਖ 'ਚ ਬੜੇ ਘੱਟ ਦੇਖੇ ਜਾਂਦੇ ਆ ਸੋ ਉਹ ਵੀ ਹੁੰਦੇ ਆ ਕਿ ਜਦ ਤੱਕ ਤੁਸੀਂ ਉਹਨਾਂ ਦਾ ਕਰਦੇ ਹੋ ਤਦ ਤੱਕ ਉਹ ਤੁਹਾਡੇ ਕਰਦੇ ਆ ਉਸ ਤੋਂ ਅੱਗੇ ਨਹੀਂ ਕਰਨੇ ਤੇ ਮਤਲਬ ਕਿ ਜਿੰਨਾ ਤੁਸੀਂ ਕਰਦੇ ਹੋ ਜਿੰਨਾ ਤੁਸੀਂ ਕਰਕੇ ਦਿਓਗੇ ਓਨਾ ਹੀ ਤੁਸੀਂ ਪਾਓਗੇ ਸੋ ਇਹ ਸੀਗਾ ਉਹਦੇ ਨਾਲ ਕਿ ਉਹ ਵੀ ਤੁਹਾਡੇ ਨਾਲ ਨਹੀਂ ਜਾਣਗੇ ਤੇ ਲਾਸਟ ਕਹਿੰਦੇ ਆ ਤੁਹਾਡੀ ਫਸਟ ਵਾਈਫ ਹੁੰਦੀ ਹੈ ਤੁਹਾਡੀ ਆਤਮਾ ਤੁਹਾਡੀ ਸੋਲ ਕਿ ਜਿਹੜੀ ਪਵਿੱਤਰ ਹੈ ਕਿ ਜਿਹੜੀ ਹਮੇਸ਼ਾ ਤੁਹਾਡੇ ਨਾਲ ਜਾਣੀ ਹੈ
ਤੋ ਕਹਿੰਦੇ ਨੇ ਉਹਨਾਂ ਦੇ ਮੋਰਲ ਸੀਗਾ ਕਿ ਕਹਿੰਦੇ ਕਿ ਤੁਸੀਂ ਆਪਣੀ ਇਹ ਬਾਕੀ ਤਿੰਨਾਂ ਚੀਜ਼ਾਂ 'ਚ ਜ਼ਿਆਦਾ ਧਿਆਨ ਨਾ ਦੇ ਕੇ ਆਪਣੀ ਸੋਲ 'ਤੇ ਜ਼ਿਆਦਾ ਧਿਆਨ ਦਿਓ, ਉਹਨੂੰ ਜ਼ਿਆਦਾ ਆਹਾਰ ਦਿਓ। ਆਹਾਰ ਕਿਸ ਚੀਜ਼ ਦਾ? ਨਾਮ ਬਾਣੀ ਦਾ, ਪ੍ਰਭੂ ਦਾ, ਪਿਆਰ ਦਾ, ਪਰਮਾਤਮਾ ਦਾ, ਕਿ ਉਸ ਨਾਲ ਲਿਵ ਲਗਾਓ ਆਪਣੀ, ਤਾਂ ਕਿ ਤੁਹਾਨੂੰ ਕਦੀ ਪਛਤਾਵਾ ਨਾ ਹੋਏ ਐਂਡ ਟਾਈਮ ਐਂਡ ਮੂਵਮੈਂਟ ਦੇ ਕਿ ਮੈਂ ਮਤਲਬ ਇਕੱਲਾ ਰਹਿ ਗਿਆ, ਹੁਣ ਮੇਰੇ ਕੋਲ ਕੋਈ ਨਹੀਂ ਹੈ ਮੇਰੇ ਨਾਲ। ਤਾਂ ਜਦ ਤੁਸੀਂ ਉਸ ਟਾਈਮ 'ਤੇ ਹੋ ਤਾਂ ਤੁਹਾਨੂੰ ਹੋਵੇ ਕਿ ਹਾਂ ਮੇਰੇ ਕੋਲ ਮੇਰੀ ਸੋਲ ਹੈ। ਸੋ ਇਹਦੇ ਨਾਲ ਮੈਨੂੰ ਲੱਗਿਆ ਕਿ ਇਹ ਰਿਲੇਟਡ ਸੀਗੀ ਕਿ ਆਪਣੀ ਸੋਲ ਨੂੰ ਜ਼ਿਆਦਾ ਧਿਆਨ ਦੇਣਾ ਹੈ ਤਾਂ ਕਿ ਤੁਸੀਂ ਆ ਜਿਹੜੇ ਆਹਾਰੀ ਸ਼ਿਕਾਰ ਨੇ ਅਸੀਂ ਇਹਨਾਂ ਤੋਂ ਬਚ ਸਕੀਏ। ਸੋ ਮੈਂ ਰਿਕੁਐਸਟ ਕਰਾਂਗੀ ਅੰਕਲ ਨੂੰ ਹੁਣ ਕਿ ਉਹ ਥੋੜ੍ਹਾ ਕਰਨ। ਬਹੁਤ ਪਿਆਰਾ ਬੇਟਾ, ਬਹੁਤ ਪਿਆਰਾ ਤੁਸੀਂ ਦ੍ਰਿਸ਼ਟਾਂ ਜਿਹੜਾ ਦੱਸਿਆ, ਬਹੁਤ ਆਨੰਦ ਆਇਆ ਜੀ। ਬੋਲੇ ਸੋ ਨਿਹਾ ਸਤ ਸ੍ਰੀ ਅਕਾਲ। ਆਹਾ ਬੇਟਾ, ਇਹ ਜਿਹੜਾ ਤੁਸੀਂ ਦ੍ਰਿਸ਼ਟਾਂ ਦਿੱਤਾ, ਕਿਹਾ ਵੀ ਆਪਣੀ ਆਤਮਾ ਤੁਹਾਡੀ ਹਮੇਸ਼ਾ ਤੁਹਾਡੇ ਨਾਲ ਰਹੇਗੀ, ਤੁਹਾਡੇ ਨਾਲ ਜਾਏਗੀ। ਮੈਨੂੰ ਉਸ ਤੋਂ ਬਾਅਦ ਨੇ ਇੱਕ ਵਿਚਾਰ ਆ ਰਹੀ ਸੀ, ਬੜੇ ਵਿਦਵਾਨ ਸਿੱਧੇ ਨੂੰ ਕਿਹਾ ਕਰਦੇ ਸਨ ਕਿ ਜਦੋਂ 1947 ਜਾਂ 1984 ਚ ਅਸੀਂ ਆਪਣੀ ਜਗ੍ਹਾ ਬਦਲੀ ਹੈ, ਜਿਹੜੇ ਤਾਂ ਡਾਕਟਰ ਸੀ, ਪ੍ਰੋਫੈਸਰ ਸੀ, ਆਪਣੀ ਡਾਕਟਰੀ ਤੇ ਪ੍ਰੋਫੈਸਰੀ ਨਾਲ ਲੈ ਕੇ ਆ ਗਏ, ਉਹਨਾਂ ਦੇ ਨਾਲ ਆਏ, ਪਰ ਜਿਹੜੀ ਅਸੀਂ ਮਟੀਰੀਅਲਿਸਟਿਕ ਚੀਜ਼ਾਂ ਇਕੱਠੀਆਂ ਕੀਤੀਆਂ ਸੀ ਉਹ ਸਾਰੀਆਂ ਉੱਥੇ ਦੀਆਂ ਉੱਥੇ ਹੀ ਰਹਿ ਗਈਆਂ, ਉਹ ਅਸੀਂ ਨਾਲ ਨਹੀਂ ਲਿਆ ਸਕਦੇ। ਬਸ ਬੇਟਾ, ਆਹੀ ਜਿਹੜੀ ਤੁਸੀਂ ਅੱਜ ਵਿਚਾਰ ਕੀਤੀ ਕਿ ਇਹ ਹਰਿਆਲਾ ਤਾਲ ਦੇਖ ਕੇ ਅਸੀਂ ਸਾਰਿਆਂ ਨੇ ਉਹਦੇ ਵਿੱਚ ਡੁੱਬਣਾ ਨਹੀਂ, ਪਰ ਉਹ ਚੀਜ਼ਾਂ ਇਕੱਠੀਆਂ ਕਰੀਏ, ਕਿਉਂਕਿ ਜਿਸ ਤਰ੍ਹਾਂ ਪ੍ਰੋਫੈਸਰ ਜਾਂ ਪੜ੍ਹਾਈ ਜਿਹੜੀ ਹੈ ਉਹ ਆਪਣੀ ਆਪਣੇ ਨਾਲ ਜਾਂਦੀ ਹੈ, ਇਸ ਤਰ੍ਹਾਂ ਹੀ ਨਾਮ ਜਪਿਆ ਹੋਇਆ ਸਾਡੇ ਸਾਰਿਆਂ ਦੇ ਨਾਲ ਹਮੇਸ਼ਾ ਰਹਿੰਦਾ, ਹਰੇਕ ਜਗ੍ਹਾ ਰਹਿੰਦਾ, ਅਗਰ ਧੁੱਪ ਹੈ ਤੇ ਛਾਂ ਕਰਦਾ, ਅਗਰ ਸਾਨੂੰ ਬਹੁਤ ਦੁੱਖ ਨੇ ਤਾਂ ਉਹ ਸੁੱਖ ਦਿੰਦਾ, ਹਾਂ ਅਗਰ ਤਕਲੀਫਾਂ ਨੇ ਸਾਡੇ ਕੋਲ ਨੈਗੇਟਿਵਿਟੀ ਹੈ ਤੇ ਨਾਮ ਸਾਨੂੰ ਬਹੁਤ ਪੋਜ਼ਿਟਿਵਿਟੀ ਦਿੰਦਾ। ਬਸ ਆ ਜਿਹੜਾ ਤੁਸੀਂ ਸਲੋਕ ਇੱਕ ਵਿਚਾਰ ਰਹੇ ਹੋ ਬੇਟਾ, ਇਹੀ ਇਹਦਾ ਪ੍ਰਕਰਮ ਹੈ ਜੀ, ਇਹੀ ਇਹਦਾ ਮਤਲਬ ਹੈ। ਮੇਰੇ ਨਾਲ ਮੈਂ ਦੇਖ ਰਿਹਾ ਬਹੁਤ ਪਿਆਰੇ ਪਿਆਰੇ ਬੱਚੇ ਅੱਜ ਸਾਡੇ ਨਾਲ ਵਿਚਾਰ ਕਰਨ ਲਈ ਇੱਥੇ ਹੈਗੇ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਵਾਰੀ ਵਾਰੀ ਇਸ ਜਿਹੜੇ ਅਸੀਂ ਵਿਚਾਰੇ ਆਪਣੇ ਆਪ ਨੂੰ ਦੁਬਲੇ ਕਮਜ਼ੋਰ ਕਹਿੰਦੇ ਹਾਂ, ਇਹਨੂੰ ਕਿਵੇਂ ਭਰੋਸੇ ਵਿੱਚ ਲੈ ਕੇ ਆਈਏ, ਤਗੜਾ ਕਰੀਏ, ਸਟਰੋਂਗ ਬਣਾਈਏ। ਔਰ ਜਿੰਨੇ ਵੀ ਇਹ ਪਹਿਲਵਾਨ ਨੇ ਸਾਡੇ ਨਾਲ, ਮਾਇਕ ਭੋਗ ਨੇ ਜਾਂ ਸਾਡੇ ਵਿਕਾਰ ਨੇ, ਇਹਨਾਂ ਸ਼ਿਕਾਰੀਆਂ ਦਾ ਸ਼ਿਕਾਰ ਅਸੀਂ ਕਿਵੇਂ ਬਚ ਸਕਦੇ ਹਾਂ? ਕਿਉਂਕਿ ਕਬੀਰ ਜੀ ਕਹਿੰਦੇ ਨੇ ਬਹੁਤੀ ਦੇਰ ਨਹੀਂ ਬਚ ਸਕਦਾ, ਬੜੇ ਸਾਰੇ ਨੇ, ਮੈਂ ਇਕੱਲਾ ਜੀਵ ਹਾਂ ਤੇ ਬੜੇ ਸਾਰੇ ਵਿਕਾਰ ਨੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਦਰੀ ਜੀ ਨੂੰ ਪਹਿਲਾਂ ਬੇਨਤੀ ਕਰਾਂਗਾ, ਫਿਰ ਵਾਰੀ ਵਾਰੀ ਸਾਰਿਆਂ ਨੂੰ ਕਹਾਂਗਾ ਕਿ ਸਾਰੇ ਜਾਣੇ ਜ਼ਰੂਰ ਇਸ 'ਚ ਹਿੱਸਾ ਪਾਈਏ ਕਿ ਕਿਵੇਂ ਬਚੀਏ ਜੀ, ਕਿਉਂਕਿ ਕਬੀਰ ਜੀ ਕਹਿ ਰਹੇ ਨੇ ਮੈਂ ਥੋੜ੍ਹਾ ਸਮਾਂ ਬਚ ਸਕਦਾ ਜਾਂ ਕਿੰਨਾ ਕੁ ਸਮਾਂ ਬਚ ਸਕਦਾ, ਆਓ ਵਿਚਾਰ ਕਰੀਏ ਕਿ ਕਿੱਦਾਂ ਔਰ ਲੰਬਾ ਸਮਾਂ ਕਿਵੇਂ ਬਚ ਸਕਦੇ ਹਾਂ। ਹਾਂਜੀ ਪਰਵਿੰਦਰ ਜੀ, ਬਹੁਤ ਵਧੀਆ ਬੇਟੀ ਏਕਤਾ ਕੌਰ ਜੀ ਨੇ ਸਾਨੂੰ ਇਸ ਸਲੋਕ ਦੇ ਅਸਲ ਭਾਵ ਤੱਕ ਪਹੁੰਚਾਇਆ ਹੈ। ਇਹਦੇ ਵਿੱਚ ਮੈਨੂੰ ਲੱਗਦਾ ਹੈ ਇੱਕ ਕਬੀਰ ਜੀ ਨੇ ਜੋ ਹਰ ਜੀਵ ਦਾ ਇੱਕ ਮਸਲਾ ਹੈ, ਜੋ ਇੱਕ ਦ੍ਰਿਸ਼ਟਾਂਤ ਹੈ ਦਿੱਤਾ ਹੈ ਤੇ ਇੱਕ ਸਵਾਲ ਖੜਾ ਕੀਤਾ ਹੈ ਸਲੋਕ ਵਿੱਚ। ਮਨ ਦਾ ਸੁਭਾਅ ਜਾਂ ਕਮਜ਼ੋਰ ਹੋ ਸਕਦਾ ਹੈ ਜਾਂ ਮਨ ਤਕੜਾ ਹੋ ਸਕਦਾ ਹੈ, ਪਰ ਬਹੁਤਿਆਂ ਦਾ ਜਿਹੜੀ ਸਾਡੀ ਅਵਸਥਾ ਹੈ ਮਨ ਦਾ ਸੁਭਾਅ ਅਰਨਾ ਦੁਬਲਾ ਇਸ ਤਰ੍ਹਾਂ ਦਾ ਹੈ, ਕਮਜ਼ੋਰ ਹੈ। ਇਹ ਹਰਿਆਲਾ ਤਾਲ, ਇਹ ਤਾਲ ਜਿਹੜਾ ਹੈ, ਜਗਤ ਰੂਪ ਜਿਹੜਾ ਸੰਸਾਰ ਹੈ, ਇਹ ਬੜਾ ਜਿੱਦਾਂ ਹਰਿਆਵਲ ਨਾਲ ਭਰਿਆ ਹੋਇਆ। ਹੁਣ ਜਿਹੜਾ ਜਿਹੜਾ ਹਿਰਨ ਹੈ ਉਹਦਾ ਸੁਭਾਅ ਹੈ ਹਰਿਆਵਲ ਨਾਲ, ਉਹਦਾ ਗੁਜ਼ਾਰਾ ਚੱਲਦਾ ਹੈ ਤੇ ਉਹ ਤੋਂ ਬਚਣਾ ਹੈ, ਆਸ ਪਾਸ ਸਾਰੀ ਹਰਿਆਵਲ ਹੈ, ਕਿਸ ਤਰ੍ਹਾਂ ਬਚਿਆ ਜਾ ਸਕਦਾ? ਇਹਦੇ ਵਿੱਚ ਲਾਖ ਅਹੇਰੀ, ਇੱਕ ਦੁਸ਼ਮਣ ਹੋਵੇ
बंदा लड़ लैंदा है अपना जोर चला सकता है पर जे लखा ही वैरी लखा ही अहेरी लखा शिकारिया ने घेरिया होवे शिकार तो किवें बच सकता है। इत्थे अहेरी जिहड़ा है माया नूं कहा गया है माया दे अलग अलग रूपां दे विच जो माया वरतदी है शिकार हन माया है शिकार जिहड़ा अपने मन कहा गया इस तों बचना किवें है सी देखते हाँ भी जो भी असी देखते हाँ पसारा चाहे वह इस धरती का है चाहे वह स्वर्ग का है चाहे वह धरती का है चाहे वह पताल का है चाहे आकाश का है बाणी कहती है यह सारा माया रूप है ये माया रूप है जे असी बचना है सानू कोई एहो जिही मतलब सानू एहो जिहा आधार चाहिए है जिहड़ा माया तो आप बचिया हो मैं लगता सारी सृष्टि के सिर्फ एक परमात्मा ही है इस परमात्मा का जिसने पसारा किया है वो आप ही है जो माया तो निर्लेप है इस करके असी जे उदे नाल जुड़ांगे तो सानू माया तो बचण का राह दिखाई पै सकता है नहीं तो असी जिथे भी जिहड़ा भी संसारी जां दुनियावी चीज नूं आधार बनाउंदे हां तो आप ही माया रूप है असी उहदे तों नहीं बच सो परमात्मा दे नाल जुड़न वास्ते जो माया तो रहत है सानू इहदे वास्ते कबीर जी दिखा रहे हैं राह दर्शा रहे हैं एक सवाल पा रहे हैं बाकी बच्चों के विचार भी लईए जी वाहिगुरु जी सारे बच्चों नूं बेनती करूंगा हाँ जी वाहिगुरु जी आवाज आ रही जी हाँ जी होर बच्चों के विचों कोई विचार कोई नाल दे नाल अपना हैंड रेज करन चैट दे विच भेज सकते हैं। हाँ जी अंकल मैं कहना चाहवांगी कि मैं दस रही थी कि असी ना कल जब विचार कर रही थी मैं पापा नाल गल कर रही थी तो मेरे दिमाग से गल आ रही थी कि असी जब गुरु साहब नाल जुड़ते हैं कि थोड़ी साड़ी लाइफ डिफरेंट हो जाती है कि बाकी जिदा लोग जिंदे हैं कि मतलब माया तो बिना नहीं बन सकता साडे शरीर नूं बनन लिए माया की लोड़ पैंदी है ते जिस तरह अंकल ने कहा कि हरियावल तो बचना ठीक है मतलब असीं इहदे विच डुबना नहीं मतलब असी जरूरी भी है माया इन्नी भी ज्यादा नहीं कि मतलब सिर्फ जिंदा रहने लिए जरूरी है चाहिए डुबना इन्ना ज्यादा नहीं है सिर्फ सानू लिमिट विच रखना है क्योंकि हर एक चीज अगर असी पहला भी डिस्कस की जब असी विकारा बारे किया कि विकार जेड़े ने मतलब कि कुछ कुछ इंपोर्टेंट होंगे है कई जगह ते इंपोर्टेंट है अनलिमिटेड इंपोर्टेंट होंगे है जो हाथ तो बाहर चले जाए तो फिर उन्होंने संभालना औखा है इसे तरह यही है कि माया भी सानू अगर दुनिया से रहना है तो माया भी थोड़ा खचत होना पड़ेगा थोड़ा करना पड़ेगा पर असि इसे पूरा नहीं डूब जाना असि अपने आप में थोड़ा बचा के रखना है मैंने यही गल अच्छी लगी सी कि साडा जिहड़ा शरीर है वो माया नाल ही बन सकता है ते तुसी भी सही कहा कि एक परमात्मा ही है जिहड़ा माया तो वंचित है वांझा है तुसी अगर उन्हां नाल जुड़ांगे तां ही असि मतलब इस चीज तो बच सकते हैं जी बहुत वधिया बेटा जी इसे तरह है जिवें बेड़ी दे विच पानी आ जावे तां बेड़ी डुब जांदी है पर बेड़ी तरन वास्ते पानी चाहिदा है सो इन्ना क जरूर असी लिखना है भी माया साडे ते भारू ना हो जावे असी नाम दे नाल जुड़े होण करके ही मन जिहड़ा साडा जिहड़ा है स्ट्रोंग हो सकदा है। हां जी वीर जी आ गए ने दोबारा जुड़ गए ने जी करवाओ रब लीन बेटी दा हैंड रेज है जी पहला इन्हां दी विचार ले लीजिए वाहिगुरु जी का खालसा वाहिगुरु जी की फतेह। जिवें असीं देखदे आं कि जिहड़ा बंदा कमजोर हुंदा है उहदे कोले जे लोड़ अनुसार भी चीजां आ जाण तां उहदे अंदर हंकार पैदा होना शुरू हो जांदा है जो हंकार है उह साडी सब तों वड्डा रोग है होमे सारे तो वड्डा रोग है इहनूं अपने अंदर नहीं आउण देणा जदों सानूं लगे कि साडे अंदर हंकार पैदा हो रिहा है उदों
परमात्मा दा नाम लेना जाप करना शुरू कर दईए तो जिहड़ा हंकार है हौली हौली बाहर आना शुरू हो जाएगा। ते एक जो असीं ऐ वी देखदे आ कि जिहड़ा बंदा अपने शरीर नूं सवारन दे विच लग्या हुंदा है जदों मर जांदा है तां उहनूं मतलब कोई याद नहीं करता। जिहड़ा बंदा परमात्मा की भगती दे विच लग्या हुंदा है वह हमेशा दुनिया दे विच अमर रहिंदा है याद रहिंदा है। जिवें हुण असीं सारे भगत जी देखते हैं गुरु जी देखते हैं हमेशा परमात्मा की भगती दे विच लगे रहिंदे सी ते इहनां नूं हुण असीं याद करदे हां इहनां दी बाणी पढ़दे हां ते जिहड़े परमात्मा नूं याद करदे आ उह तकड़ी मन वाले हुंदे ने ते जिहड़े अपने शरीर नूं सवारन दे विच लगे हुंदे ने इस दुनिया के हरियावल दे वल वधदे ने उह कमजोर मन दे हुंदे आ। इस करके सानूं शरीर दे जिहड़े मूह माया दे विच नहीं फसना चाहीदा। वाहिगुरु जी का खालसा वाहिगुरु जी की फतेह जी। वाह जी वाह प्रभलीन बेटा जी बहुत प्यारे विचार शाबाश। बिलकुल हंकार की गल तुसी बहुत वधिया कही है कि कोई भी गुण साढ़े च आ जाए असी पहला अपना उहदे ते वाड़ लाइए भी ये गुण मेरे को आ रहा है मैं इहदा हंकार नहीं करना अपने आप नूं वॉच करिए हमेशा अपने ते बैन लगा के रखिए। शाबाश बेटा बहुत वधिया जी। परमजीत कौर खालसा जी का हैंड रेज है जी आओ जी। वाहेगुरु जी का खालसा ब्रिटिश बुक विच दृष्टांत है भाई वीर सिंह जी दी आवाज आ रही है। हां जी हां जी आ रही है आवाज आ रही सी। हां जी हां जी बिल्कुल आ रही है जी। ओदे विच जिवें गुरु नानक साहब ते भाई ओदे विच ना गुरु नानक साहब ते भाई चंडा जी दी आपस विच वार्तालाप हो रही है ते भाई चंडा जी सवाल पूछ रहे ने कि मैल ना निरोल नेकी ते आउण नहीं देंदी अंदरली मैल कढ़न दा जतन करदिआं बंदा हारदा है उत्तों होर होर मैल रोज दीआं गिरावटां दी अंदर जांदी रहिंदी है कुछ धोपदी है कुछ होर पैंदी है। इस करके नीरे शुभ कर्मा ते टेक धारने सिरे नहीं अपनाउंदी। कर्म शुभ करने हन सोच भली करनी है सारा तान लाना है पर कुछ होर भी चाहिदा है। रह रह जानू पूरा करे शुभ गुणा नूं धारण किते बिना कारज नहीं सवरना पर साडे अंदर अवगुणा दे संस्कार भरे पए हन इहो तां मुश्किल है जो उह धोपदे नहीं। मनुख अपूरन है इसका मन अवगणी भरपूर है अवगुणा विचों गुण नहीं उपज सकते सारे गुणा का निवास परमेश्वर विच है बिना गुणा दे साड़ी सफाई नहीं हुंदी कल्याण नहीं सारे गुण परमेश्वर विच हैं उसको अंदर वसाइए। मैले पानी वाली परात नूं उत्तम नाल चाह के बदलों हेठ पाइए करिए बदलों की वसदी ओले तार वर्खा अपने निर्मल वीर नाल उसनू भर भर के निर्मल कर देवेगी मैला पानी आपे दूर हो जाएगा। उस सब गुणी भरपूर दा सिमरन करिए वो सब गुण भरपूर है वो नेकी कुल है ज्यों ज्यों उस नेकी कुल दी सर्व गुणी भरपूर दी शुद्धि पवित्रता रूप वाले दी असी याद करांगे उस औंद दा भाव उसका गुणी भरपूर स्वरूप उसके गुणा का अक्ष प्रतख मन विच आ आ के संस्कार बन बन के संस्कार जिते रहिंदे हन उस मन विच उठेगा त्यों त्यों मन के संस्कारां वाले टिकाने विचों माड़े संस्कारां दा समान उछल उछल के डुलन लग जाएगा ते नेकी दा समान भरन लग जाएगा। समा पा के उसके साईं दा स्वरूप उसकी होंद दा भाव उसका गुणी भरपूर सत स्वरूप परमजीत कौर जी केड़ी बुक है जी भाई वीर सिंह होना दी गुरमत नाम। हां जी गुरमत नाम। गुरमत नाम वाह जी वाह बहुत प्यारी विचार जी। ये मैं सारी संगत नूं बेनती करांगा जिवें परमजीत कौर भैन जी ए भाई वीर सिंह दी किताब विचों
ਬੜੇ ਮਾਣਕ ਮੋਤੀ ਲਾਲ ਲੱਭ ਕੇ ਲਿਆਏ ਹਨ। ਬਹੁਤ ਪਿਆਰੀ ਵਿਚਾਰ ਇਹਨਾਂ ਨੇ ਅੱਜ ਸਤਿਗੁਣਾਂ ਦੀ, ਸਾਡੇ ਹੰਕਾਰ ਦੀ, ਨਾਮ ਇਸ ਤਰ੍ਹਾਂ ਸਾਡੇ ਵਿਕਾਰਾਂ ਨੂੰ ਸਾਫ ਕਰਦਾ ਹੈ, ਮਨ ਕਿਵੇਂ ਨਿਰਮਲ ਹੁੰਦਾ ਹੈ। ਬਹੁਤ ਪਿਆਰੀ ਵਿਚਾਰ ਅੱਜ ਭੈਣ ਜੀ ਨੇ ਦੱਸੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਹਰੇਕ ਸਾਡੀ ਸੰਗਤ 'ਚ ਹਰੇਕ ਇਕੱਲੇ ਇਕੱਲੇ ਜੀ ਦਾ ਇਹ ਫਰਜ਼ ਹੈ ਕਿ ਅਸੀਂ ਭਾਈ ਵੀਰ ਸਿੰਘ ਦੀ ਜਾਂ ਜਿੰਨੇ ਵਧੀਆ ਵਿਦਵਾਨ ਹਨ, ਡਾਕਟਰ ਤਾਰਨ ਸਿੰਘ ਹੈ, ਪ੍ਰੋਫੈਸਰ ਸਾਹਿਬ ਸਿੰਘ ਹਨ, ਭਾਈ ਗੁਰਦਾਸ ਜੀ ਹਨ, ਇਹਨਾਂ ਵਿੱਚੋਂ ਉਸ ਵਿਚਾਰ ਦੇ ਮਾਣਕ ਮੋਤੀ ਸਾਨੂੰ ਜ਼ਰੂਰ ਲੱਭ ਕੇ ਇੱਕ ਦੂਸਰੇ ਨਾਲ ਸ਼ੇਅਰ ਕਰਨੇ ਚਾਹੀਦੇ ਹਨ, ਕਿਉਂਕਿ ਸਾਨੂੰ ਸਤਿਗੁਰ ਪਾਤਸ਼ਾਹ ਦਾ ਹੁਕਮ ਹੈ ਕਿ ਅਸੀਂ ਵੰਡ ਕੇ ਛਕਣਾ ਹੈ। ਵਿਚਾਰ ਵੀ ਅਸੀਂ ਆਪਣੇ ਆਪਣੇ ਮੰਨਣੇ ਜ਼ਰੂਰ ਹਨ। ਬਹੁਤ ਬਹੁਤ ਪਿਆਰੇ ਵਿਚਾਰ ਭੈਣ ਜੀ ਪਰਮਜੀਤ ਕੌਰ ਜੀ, ਜ਼ਰੂਰ ਲੱਭ ਕੇ ਲਿਆਇਆ ਕਰੋ ਇਹੋ ਜਿਹੇ ਮਾਣਕ ਮੋਤੀ ਜੀ, ਤਾਂ ਕਿ ਸਾਨੂੰ ਵੀ ਭਾਈ ਵੀਰ ਸਿੰਘ ਜੋ ਕਹਿ ਰਹੇ ਹਨ ਉਹਦੀ ਸੋਝੀ ਜ਼ਰੂਰ ਮਿਲੇ। ਹਾਂ, ਆਓ ਰਲ ਕੇ ਥੋੜੀ ਜਿਹੀ ਵਿਚਾਰ ਜ਼ਰੂਰ ਕਰੀਏ ਕਿ ਰੋਜ਼ ਰੋਜ਼ ਸਾਡੇ ਮਨ ਤੇ ਮੈਲ, ਜਿਵੇਂ ਰੋਜ਼ ਸਾਡੇ ਟੇਬਲਾਂ ਤੇ, ਚੇਅਰਸ ਤੇ ਜਾਂ ਸੋਫਿਆਂ ਤੇ ਅਸੀਂ ਰੋਜ਼ ਡਸਟਿੰਗ ਕਰਦੇ ਹਾਂ, ਸਾਨੂੰ ਲੱਗਦਾ ਹੈ ਕਿ ਸਾਡੇ ਮਨ ਦੀ ਵੀ ਡਸਟਿੰਗ ਬਹੁਤ ਜ਼ਰੂਰੀ ਹੈ। ਪਾਤਸ਼ਾਹ ਬਾਣੀ ਕਹਿੰਦੇ ਭਰੀਏ ਹੱਥ ਪੈਰ ਧੰਦੇ, ਉਹ ਕਿਵੇਂ ਸਾਫ਼ ਹੋ ਸਕਦੇ ਨੇ? ਬਸ ਸਿਰਫ ਨਾਮ ਨਾਲ, ਪਰਮਾਤਮਾ ਦੇ ਨਾਮ ਨਾਲ। ਹਾਂ, ਬੜੇ ਅੱਜ ਕੱਲ੍ਹ ਸੰਗਤ ਮੈਨੂੰ ਪੁੱਛ ਰਹੀ ਹੈ ਕਿ ਵੀਰ ਜੀ ਪਾਠ 'ਚ ਮਨ ਨਹੀਂ ਲੱਗਦਾ, ਸਿਮਰਨ ਕਰੀਏ ਤੇ ਮਨ ਨਹੀਂ ਲੱਗਦਾ। ਇਹ ਜਨਮ ਜਨਮ ਕੀ ਇਸ ਮਨ ਕੋ ਮਨ ਲਾਗੀ, ਉਹਦਾ ਤੁਸੀਂ ਜਪਦੇ ਜਾਓ, ਕਰਦੇ ਜਾਓ, ਕਰਦੇ ਜਾਓ। ਭਾਈ ਵੀਰ ਸਿੰਘ ਕਹਿੰਦੇ ਹਨ ਲਗਾ ਰਹੇ ਤਾਂ ਲਗਾ ਰਹੋ, ਹਰਦਮ ਕਦੇ ਨਾ ਡੋਲ, ਲਗਾ ਰਹੇ ਤਾਂ ਲੱਖ ਕਾ ਉੱਟੇ ਤਾਂ ਕੌਡੀ ਮੋਲ। ਜੇ ਤੂੰ ਹਟ ਗਿਆ ਤੇਰਾ ਮੁੱਲ ਕੌਡੀ ਰਹਿ ਜਾਣਾ, ਜੇ ਤੂੰ ਲੱਗਾ ਰਿਹਾ ਤੇ ਇੱਕ ਦਿਨ ਲੱਖੀਣਾ ਹੋ ਜਾਏਗਾ। ਬਸ ਜਿਵੇਂ ਅਮਰਿੰਦਰ ਬੇਟਾ ਸਾਨੂੰ ਕਹਿੰਦਾ, ਇੱਕ ਵਾਰੀ ਦੱਸਿਆ ਸੀ ਕਿ ਲੱਗੇ ਰਹੀਏ ਜਪਦੇ ਰਹੀਏ, ਭਾਵੇਂ ਬਾਣੀ ਹੈ, ਭਾਵੇਂ ਸਹਿਜ ਪਾਠ ਹੈ, ਸ਼ਬਦ ਹੈ, ਚੰਗੀਆਂ ਕਿਤਾਬਾਂ ਹੈ, ਬਸ ਸਿਰਫ ਸਾਡਾ ਕੰਮ ਹੈ ਅਸੀਂ ਜਪੀ ਜਾਣਾ, ਲੱਗੇ ਰਹਿਣਾ, ਔਗੁਣਾਂ ਨੂੰ ਮਿਟਾਈ ਜਾਣਾ, ਗੁਣਾਂ ਨੂੰ ਇਕੱਠੇ ਕਰੀ ਜਾਣਾ। ਬਹੁਤ ਵਧੀਆ ਵਿਚਾਰ ਜੀ, ਮੈਂ ਹੋਰ ਵੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੀ ਵਿਚਾਰ ਜ਼ਰੂਰ ਲੱਭ ਕੇ ਲਿਆਉਣੀ, ਤਾਂ ਕਿ ਅਸੀਂ ਵੀ ਉਸ ਪ੍ਰਥਾਏ ਕਿਤੇ ਨਾ ਕਿਤੇ ਕੁਛ ਕਰ ਸਕੀਏ। ਮੈਂ ਪਰਵਿੰਦਰ ਜੀ ਨੂੰ ਬੇਨਤੀ ਕਰਾਂਗਾ ਕਿ ਵਿਚਾਰ ਅੱਗੇ ਚਲਾਈਏ ਜੀ, ਅਗਲਾ ਸਲੋਕ ਪੜ੍ਹੀਏ ਜੀ। ਹਾਂ ਬੇਟਾ ਏਕਤਾ ਕੌਰ ਜੀ, ਆਓ ਜੀ ਅਗਲਾ ਸਲੋਕ ਸਹਿਜਵੀਰ ਜੀ ਨੈਕਸਟ ਸਲੋਕ ਕਰ ਦਿਓ ਜੀ। ਹਾਂਜੀ ਅੰਕਲ। ਕਬੀਰ ਗੰਗਾ ਤੀਰ ਜੋ ਕਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨ ਮੁਕਤ ਹੋਏ, ਕਿਉਂ ਕਹਿ ਰਮੈ ਕਬੀਰ। ਕਬੀਰ ਗੰਗਾ ਤੀਰ ਜੋ ਕਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨ ਮੁਕਤ ਹੋਏ, ਇਉਂ ਕਹਿ ਰਮੈ ਕਬੀਰ। ਹਾਂਜੀ ਪਦ ਅਰਥ ਨੇ ਜੀ, ਤੀਰ ਮਤਲਬ ਕੰਡਾ, ਜੋ ਮਤਲਬ ਜੇ ਕਰੇ ਮਤਲਬ ਤੂੰ ਬਣਾ ਲਵੇ, ਨਿਰਮਲ ਮਤਲਬ ਸਾਫ਼, ਨੀਰ ਹੈਗਾ ਜੀ ਪਾਣੀ, ਮੁਕਤ ਹੈ ਲਾਭ ਅਹੇਰੀ ਜਿਹੜੇ ਆਦਿਕ ਵਿਕਾਰਾਂ ਤੋਂ ਖਲਾਸੀ ਪਾਣੀ। ਇਉਂ ਕਹਿ ਇਸ ਤਰ੍ਹਾਂ ਆਖ ਰਹੇ ਨੇ, ਰਮੈ ਮਤਲਬ ਪ੍ਰਭੂ ਦਾ ਨਾਮ ਸਿਮਰਦਾ ਹੈ। ਅਰਥ ਨੇ ਜੀ, ਹੇ ਕਬੀਰ ਜੇ ਤੂੰ ਗੰਗਾ ਦੇ ਕੰਢੇ ਉੱਤੇ ਰਹਿਣ ਲਈ ਆਪਣਾ ਘਰ ਬਣਾ ਲਏ ਤੇ ਗੰਗਾ ਦਾ ਸਾਫ਼ ਪਾਣੀ ਪੀਂਦਾ ਰਹੇ, ਤਾਂ ਵੀ ਪਰਮਾਤਮਾ ਦੀ ਭਗਤੀ ਕਰਨ ਤੋਂ ਬਿਨਾਂ ਲਾਭ ਅਹੇਰੀ ਆਦਿਕ ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ। ਕਬੀਰ ਤਾਂ ਇਹ ਗੱਲ ਦੱਸ ਕੇ ਪਰਮਾਤਮਾ ਦਾ ਨਾਮ ਹੀ ਸਿਮਰਦਾ ਹੈ। ਹੁਣ ਕਬੀਰ ਜੀ ਇਸ ਵਿੱਚ ਨਾ ਮਤਲਬ ਗੱਲ ਕਰ ਰਹੇ ਨੇ ਕਿ ਜੇਕਰ ਅਸੀਂ ਪਹਿਲੇ ਸਲੋਕ ਵਿੱਚ ਉਹਨਾਂ ਨੇ ਕੁਐਸਚਨ ਕੀਤਾ ਸੀ ਨਾ ਕਿ ਮੈਂ ਕਿੰਨੇ ਕੁ ਚਿਰ ਬਚ ਸਕਦਾ, ਕਿੰਨਾ ਕੁ ਚਿਰ ਆਪਣੇ ਆਪ ਨੂੰ ਬਚਾ ਸਕਦੇ ਇਸ ਮਾਇਆ ਦੀ ਹਰਿਆਵਲ ਤੋਂ, ਇਸ ਅਟਰੈਕਸ਼ਨ ਤੋਂ ਕਿਸ ਤਰ੍ਹਾਂ ਬਚ ਸਕਦਾ ਹੈ। ਸੋ ਉਹ ਕਹਿੰਦੇ ਕਿ ਜੇਕਰ ਮੈਂ ਆਪਣਾ ਘਰ ਗੰਗਾ ਦੇ ਕਿਨਾਰੇ ਕੰਢੇ ਤੇ ਬਣਾ ਲਵਾਂ ਤੇ ਜਿਹੜਾ ਗੰਗਾ ਦਾ ਨਿਰਮਲ ਪਾਣੀ ਹੈ ਉਹਨੂੰ ਪੀ ਲਵਾਂ, ਜਿਹੜਾ ਸਾਫ਼ ਪਾਣੀ ਹੈ ਤਾਂ ਮੈਂ ਤਾਂ ਮੇਰੇ ਅੰਦਰ ਦੀ ਮੈਲ ਧੋਤੀ ਜਾਏਗੀ ਹੈ ਨਾ, ਤੇ ਮੈਂ ਤਾਂ ਮੇਰਾ ਸਾਫ਼ ਹੋ ਜਾਏਗਾ ਤਾਂ ਮੈਂ ਬਚ ਸਕਦਾ। ਪਰ ਨਹੀਂ, ਕਬੀਰ ਜੀ ਕਹਿ ਰਹੇ ਨੇ ਕਿ ਫਿਰ ਉਹ ਕਹਿ ਰਹੇ ਹੈ ਕਿ ਨਹੀਂ ਜੀ, ਅਗਰ ਅਸੀਂ ਗੰਗਾ ਦੇ ਕੋਲੇ ਵੀ ਰਹਿ ਲਈਏ, ਉੱਥੇ ਆਪਣਾ ਘਰ ਵੀ ਬਣਾ ਲਈਏ, ਉਹਦਾ ਸਾਫ਼ ਪਾਣੀ ਵੀ ਪੀ ਲਈਏ, ਤਾਂ ਵੀ ਸਾਡਾ ਜਿਹੜਾ
ਸਾਡੀ ਮੁਕਤ ਹੈ ਮੁਕਤੀ ਹੈ ਉਹ ਬਿਨਾਂ ਖਰੀ ਦੀ ਭਗਤੀ ਤੋਂ ਨਹੀਂ ਹੋ ਸਕਦੀ ਬਿਨਾਂ ਪ੍ਰਭੂ ਦੀ ਭਗਤੀ ਤੋਂ ਨਹੀਂ ਹੋ ਸਕਦੀ ਇਹ ਦੱਸ ਕੇ ਕਬੀਰ ਜੀ ਕੀ ਕਹਿੰਦੇ ਨੇ ਕਬੀਰ ਜੀ ਪ੍ਰਭੂ ਦਾ ਨਾਮ ਸਿਮਰਨ ਕਰਨਾ ਅੱਗੇ ਸ਼ੁਰੂ ਕਰ ਦਿੰਦੇ ਨੇ ਜੀ ਇਹਦੇ ਵਿੱਚ ਇਹ ਦੱਸਿਆ ਗਿਆ ਹੈ ਸੋ ਇਹਦੇ ਨਾਲ ਵੀ ਛੋਟੀ ਜਿਹੀ ਮੈਂ ਸਾਖੀ ਪੜ੍ਹੀ ਸੀ ਮੈਂ ਦੱਸ ਦਿੰਦੀ ਹਾਂ ਫਟਾਫਟ ਜੋ ਸੀਗੀ ਉਹ ਕਹਿੰਦੇ ਕਿ ਤੀਰਥ ਇਸ਼ਨਾਨ ਕਰਨ ਨਾਲ ਸਾਫ਼ ਹੁੰਦੇ ਹਾਂ ਅਸੀਂ ਸਾਡਾ ਮਨ ਸਾਫ਼ ਹੁੰਦਾ ਹੈ ਹਾਂਜੀ ਤੇ ਪਰ ਉਹ ਕਹਿੰਦੇ ਅਸਲੀ ਜਿਹੜਾ ਤੀਰਥ ਹੈ ਨਾ ਅਸਲੀ ਜਿਹੜਾ ਤੀਰਥ ਸਭ ਤੋਂ ਪਹਿਲੀ ਪ੍ਰਥਮ ਜਿਹੜੀ ਪਹਿਲ ਸੀ ਉਹ ਗੁਰੂ ਨਾਨਕ ਦੇਵ ਜੀ ਨੇ ਫਸਟ ਗੁਰਮਤ ਦੀ ਜਿਹੜੀ ਬਨਾਰਸ ਵਿੱਚ ਰੱਖੀ ਸੀ ਤਾਂ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਜੀ ਦੇ ਟਾਈਮ ਤੇ ਭਾਈ ਗੁਰਦਾਸ ਜੀ ਨਾ ਉੱਥੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਦੇ ਹੁੰਦੇ ਸਨ ਤੇ ਉਸੇ ਸਮੇਂ ਗੁਰੂ ਤੇਗ ਬਹਾਦਰ ਜੀ ਦਾ ਉੱਥੇ ਇੱਕ ਵਾਰੀ ਆਉਣਾ ਹੋਇਆ ਤੇ ਜਦ ਲੋਕਾਂ ਨੂੰ ਉੱਥੇ ਮਕਾਮੀ ਲੋਕਾਂ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਇੱਥੇ ਪਧਾਰੇ ਨੇ ਤੇ ਸਾਰਿਆਂ ਨੇ ਬੜੇ ਸਾਰੇ ਬੜੇ ਮਤਲਬ ਭੱਜ ਭੱਜ ਕੇ ਮਿਲਣ ਨੂੰ ਆਏ ਬੜੇ ਪਿਆਰ ਸਹਿਤ ਤੇ ਉਹਨਾਂ ਵਿੱਚ ਨਾ ਜਵੇਰੀ ਮੱਲ ਕਾਲ ਸੀਕੇ ਵੱਲ ਸੀਗੇ ਇੱਕ ਸੀਗੇ ਕਲਿਆਣੀ ਮੱਲ ਇਹ ਕੁਛ ਤਿੰਨ ਕੁ ਲੋਕਾਂ ਦੇ ਨਾਮ ਨੇ ਜਿਹੜੇ ਕਿ ਮੇਨ ਉੱਥੇ ਦੇਖੇ ਜਾ ਰਹੇ ਸੀ ਉਹਨਾਂ ਦੀ ਧਰਮਸ਼ਾਲਾ ਵਿੱਚ ਤੇ ਉਸ ਤੋਂ ਬਾਅਦ ਗੱਲ ਹੋ ਰਹੀ ਸੀ ਕਿ ਉਸ ਤੋਂ ਬਾਅਦ ਨਾ ਸਾਰੀ ਸੰਗਤ ਜਿੱਦਾਂ ਜਿੱਦਾਂ ਲੋਕਾਂ ਨੂੰ ਪਤਾ ਲੱਗਦਾ ਗਿਆ ਕਿ ਨੌਵੇਂ ਪਾਤਸ਼ਾਹ ਆਏ ਨੇ ਇੱਥੇ ਸਾਡੇ ਇੱਥੇ ਆਏ ਹੈ ਤੇ ਅਸੀਂ ਉਹਨਾਂ ਨੂੰ ਦਰਸ਼ਨ ਲਈ ਜਾਣਾ ਹੈ ਤੇ ਸਾਰੇ ਲੋਕੀ ਮਿਲਣ ਨੂੰ ਆ ਗਏ ਤੇ ਫਟਾਫਟ ਸਭ ਮਿਲਣ ਨੂੰ ਆ ਗਏ ਤੇ ਜਿਹੜੇ ਉੱਥੇ ਦੇ ਲੋਕ ਸੀਗੇ ਮਕਾਮੀ ਲੋਕ ਸੀ ਉਹਨਾਂ ਨੇ ਕੀ ਕੀਤਾ ਆਪਣੀ ਜਿਹੜੀ ਦਸਮਾਸ ਮਤਲਬ ਕਿ ਦਸਵੰਧ ਸੀਗੀ ਉੱਥੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖ ਦਿੱਤੀ ਜਾ ਕੇ ਆਪਣੀ ਦਸਵੰਧ ਕੱਢੀ ਜੋ ਵੀ ਸੀ ਤੇ ਗੁਰੂ ਸਾਹਿਬ ਨੇ ਜਿੱਦਾਂ ਹੀ ਉਹਨਾਂ ਨੇ ਮਾਇਆ ਦਿੱਤੀ ਤਾਂ ਗੁਰੂ ਸਾਹਿਬ ਨੇ ਤੁਰੰਤ ਹੀ ਆਦੇਸ਼ ਕਰ ਦਿੱਤਾ ਲੰਗਰ ਚਲਾਉਣ ਦਾ ਤੇ ਦਿਨ ਤੋਂ ਫਿਰ ਲਗਾਤਾਰ ਮਤਲਬ ਕਿ ਦੋ ਟਾਈਮ ਸੰਗਤ ਹੁੰਦੀ ਤੇ ਸਾਰੇ ਦੀ ਖੁੱਲੇ ਪਰਿਵਾਰ ਦਾ ਲੰਗਰ ਚੱਲਦਾ ਤੇ ਸਾਰੇ ਲੋਕ ਨਾ ਆਪਣੀ ਸਮੱਸਿਆਵਾਂ ਲੈ ਕੇ ਆਉਂਦੇ ਤੇ ਗੁਰੂ ਸਾਹਿਬ ਪ੍ਰਚਾਰ ਜਿੱਦਾਂ ਆਪਣੇ ਪ੍ਰਵਚਨ ਦਿੰਦੇ ਤਾਂ ਉਹਦੇ ਵਿੱਚ ਹੀ ਉਹਨਾਂ ਨੂੰ ਆਪਣੇ ਕੁਐਸਚਨਸ ਦਾ ਸਮੱਸਿਆ ਦਾ ਹੱਲ ਮਿਲ ਜਾਂਦਾ ਗੁਰੂ ਸਾਹਿਬ ਜੀ ਡਾਇਰੈਕਟਲੀ ਕਰਦੇ ਸੀ ਤਾਂ ਗੱਲ ਕਰਦੇ ਕਰਦੇ ਦੱਸ ਦਿੰਦੇ ਸੀ ਤਾਂ ਉਹਨਾਂ ਨੂੰ ਸਮਝ ਆ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਨਾ ਕੀ ਹੋਇਆ ਕਿ ਗੁਰੂ ਸਾਹਿਬ ਉਸ ਦੌਰਾਨ ਜਦ ਉੱਥੇ ਰਹਿ ਰਹੇ ਸੀ ਤਾਂ ਜਵੇਰੀ ਮੱਲ ਦੀ ਮੈਂ ਗੱਲ ਕੀਤੀ ਸੀ ਉਹਨਾਂ ਦੇ ਘਰ ਰੁਕੇ ਹੋਏ ਸੀਗੇ ਤੇ ਜਵੇਰੀ ਮੱਲ ਦੇ ਘਰ ਜਦ ਰੁਕੇ ਹੋਏ ਸੀ ਤਾਂ ਜਿਹੜੇ ਜਵੇਰੀ ਮੱਲ ਸੀ ਨਾ ਉਹ ਪ੍ਰਾਤ ਕਾਲ ਮਤਲਬ ਕਿ ਸੂਰਜ ਮਤਲਬ ਕਿ ਪ੍ਰਕਾਸ਼ ਹੋਣ ਤੋਂ ਪਹਿਲਾਂ ਹੀ ਜਿਸ ਤਰ੍ਹਾਂ ਅਸੀਂ ਅੰਮ੍ਰਿਤ ਵੇਲਾ ਕਹਿੰਦੇ ਹਾਂ ਤੇ ਉਸ ਟਾਈਮ ਤੇ ਉਹ ਜਾ ਕੇ ਨਾ ਗੰਗਾ ਉੱਥੇ ਨਜ਼ਦੀਕ ਸੀ ਤਾਂ ਗੰਗਾ ਤੇ ਜਾ ਕੇ ਇਸ਼ਨਾਨ ਕਰਦੇ ਹੁੰਦੇ ਤੇ ਹਾਲਾਂਕਿ ਜਿਹੜੇ ਉਹਨਾਂ ਦੇ ਬਾਕੀ ਦੇ ਲੋਕ ਸੀਗੇ ਘਰ ਦੇ ਲੋਕ ਸੀਗੇ ਉਹ ਸਾਰੇ ਨੇ ਖੂਹਾਂ ਦੇ ਪਾਣੀ ਜੋ ਅਸੀਂ ਖੂਹ ਦੇ ਪਾਣੀ ਨਾਲ ਇਸ਼ਨਾਨ ਕਰ ਲੈਂਦੇ ਸੀ ਤੇ ਗੁਰੂ ਸਾਹਿਬ ਉੱਥੇ ਰੁਕੇ ਹੋਏ ਸੀ ਤਾਂ ਇੱਕ ਦਿਨ ਜਦ ਉਹ ਜਾਣ ਲੱਗੇ ਨਾ ਜਵੇਰੀ ਮੱਲ ਗੰਗਾ ਤੇ ਇਸ਼ਨਾਨ ਕਰਨ ਲਈ ਤਾਂ ਗੁਰੂ ਸਾਹਿਬ ਨੇ ਉਹਨਾਂ ਨੂੰ ਇੱਕ ਵਾਰੀ ਰੋਕਿਆ ਤੇ ਪੁੱਛਿਆ ਤੇ ਕਿਹਾ ਕਿ ਸਿੱਖਾ ਸਿੱਖ ਕਦੀ ਗੰਗਾ ਕੋਲ ਨਹੀਂ ਜਾਂਦੇ ਸਗੋਂ ਗੰਗਾ ਨੂੰ ਹੀ ਆਪਣੇ ਕੋਲੇ ਲੈ ਆਉਂਦੇ ਨੇ ਤੇ ਜਵੇਰੀ ਮੱਲ ਜੀ ਫਿਰ ਮਤਲਬ ਕਿ ਥੋੜਾ ਉਹਨਾਂ ਨੂੰ ਕਨਫਿਊਜ਼ਨ ਹੋਇਆ ਤਾਂ ਉਹਨਾਂ ਨੇ ਨਿਮਰਤਾ ਸਾਹਿਬ ਪੁੱਛਿਆ ਗੁਰੂ ਸਾਹਿਬ ਜੀ ਆਪ ਕੀ ਕਹਿਣਾ ਚਾਹ ਰਹੇ ਹੋ ਮੈਂ ਸਮਝਿਆ ਨੀ ਕੁਛ ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਉਹਨਾਂ ਨੇ ਉਹਨਾਂ ਨੂੰ ਸਮਝਾਇਆ ਤਾਂ ਨਹੀਂ ਫਿਲਹਾਲ ਉਹਨਾਂ ਨੇ ਸਿਰਫ ਇੰਨਾ ਕਿ ਤੇਰੇ ਪੈਰ ਥੋੜੇ ਜਿਹੜਾ ਸਿਲਹਾ ਹੈ ਨਾ ਉਹਨੂੰ ਤੂੰ ਚੱਕ ਦੇ ਤਾਂ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਹੁਕਮ ਕੀਤਾ ਉਹਨਾਂ ਨੇ ਉਸ ਚੀਜ਼ ਨੂੰ ਚੱਕ ਦਿੱਤਾ ਸਿਲਹਾ ਨੂੰ ਚੱਕ ਦਿੱਤਾ ਤੇ ਜਦ ਸਿਲਹਾ ਚੱਕਿਆ ਤਾਂ ਉਹਦੇ ਵਿੱਚੋਂ ਇੱਕ ਝਰਨਾ ਫੁੱਟਿਆ ਹੈ ਤੇ ਉਹਦੇ ਚੋਂ ਪਾਣੀ ਨਿਕਲਣ ਲੱਗ ਗਿਆ ਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਆ ਦੇਖ ਇਹ ਝਰਨਾ ਜਿਹੜਾ ਇਹ ਗੰਗਾ ਦਾ ਪਾਣੀ ਹੈ ਇਹ ਹੁਣ ਇਹ ਚ ਡੁਬਕੀ ਮਾਰ ਕੇ ਇਸ਼ਨਾਨ ਕਰ ਲੈ ਤੇ ਉਹ ਬੜੇ ਹੈਰਾਨ ਹੋਏ ਉਹ ਕਹਿੰਦੇ ਇੱਦਾਂ ਕਿੱਦਾਂ ਹੋ ਸਕਦਾ ਤਾਂ ਫਿਰ ਦੱਸਦੇ ਨੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਹ ਮਤਲਬ ਕਿ ਉਸ ਚੀਜ਼ ਦੀ ਪਵਿੱਤਰਤਾ ਹੈ ਕਿ ਗੰਗਾ ਵੀ ਉਸੇ ਘਰ ਆ ਸਕਦੀ ਹੈ ਜਿਸਤੇ ਨਾਮ ਬਾਣੀ ਦਾ ਪਰਵਾਹ ਹੋਵੇ ਕਹਿੰਦੇ ਨੇ ਕਿ ਤੁਹਾਨੂੰ ਜ਼ਰੂਰੀ ਨਹੀਂ ਹੈ ਕਿ ਗੰਗਾ ਦੇ ਤੀਰਥ ਕੋਲੇ ਤੁਸੀਂ ਗੰਗਾ ਦੇ ਤੱਟ ਕੋਲੇ ਜਾ ਕੇ ਆਪਣਾ ਘਰ ਬਣਾਓ ਤਾਂ ਤੁਸੀਂ ਉੱਥੇ ਸ਼ੀਤਲ ਪਾਣੀ ਪੀ ਸਕਦੇ ਹੋ ਕਹਿੰਦੇ ਨਹੀਂ ਜੇ ਤੁਸੀਂ ਆਪਣੇ ਘਰ ਹੀ ਪ੍ਰਭੂ ਸਿਮਰਨ ਦਾ ਨਾਮ ਕਰਨ ਲੱਗ ਜਾਓ ਨਾਮ ਇੰਨੀ ਪਾਵਰ ਕਰ ਲਓ ਇੰਨੀ ਜਪਤ ਕਰ ਲਓ ਤਾਂ ਤੁਹਾਡੇ ਘਰ ਹੀ ਗੰਗਾ ਤਰ੍ਹਾਂ ਪਾਣੀ ਆਏਗਾ ਗੰਗਾ ਦੀ ਤਰ੍ਹਾਂ ਬਣ ਜਾਏਗਾ ਤੁਹਾਡਾ ਘਰ ਹੀ ਤੇ ਫਿਰ ਜਦ ਉਹ ਪਾਣੀ ਵਹਿਣ ਲੱਗ ਗਿਆ ਤੇ ਘਰ ਅੱਗੇ ਜਾ ਘਰ ਫੈਲਣ ਲੱਗਿਆ ਥੋੜਾ ਮੁਹੱਲੇ ਵਿੱਚ ਫੈਲਣ ਲੱਗ ਗਿਆ ਤੇ ਸਾਰੇ ਕਈ ਸਿੱਖਾਂ ਨੂੰ ਉਹਨਾਂ ਵਿੱਚੋਂ ਨਾ ਟੈਨਸ਼ਨ ਹੋਣ ਲੱਗ ਗਈ ਕਿ ਗੁਰੂ ਸਾਹਿਬ ਜੀ ਹੁਣ ਪਾਣੀ ਫੈਲ ਰਿਹਾ ਤਾਂ ਕਿੱਦਾਂ ਹੋਏਗਾ ਕੁਛ ਕੋਈ ਨੁਕਸਾਨ ਨਾ ਹੋ ਜਾਏ ਡੁੱਬ ਵਗੈਰਾ ਨਾ ਜਾਏ ਤੇ ਗੁਰੂ ਸਾਹਿਬ ਜੀ ਕਹਿੰਦੇ ਇੱਥੇ ਕਿ ਕੋਈ ਨੁਕਸਾਨ ਨਹੀਂ ਕਰ ਸਕਦਾ ਹੈ ਜਾਂ ਇਹ ਗੰਗਾ ਦਾ ਜਲ ਕਿ ਜਿੱਥੇ ਗੁਰੂ ਦੀ ਇੰਨੀ ਬਾਣੀ ਪੜੀ ਜਾਂਦੀ ਹੈ ਜਪਤ ਹੁੰਦਾ ਹੈ ਨਾਮ ਜਪਿਆ ਜਾਂਦਾ ਹੈ ਉੱਥੇ ਕੁਛ ਨਹੀਂ ਵਿਗਾੜ ਸਕਦਾ ਇੱਥੇ ਜਿੱਥੇ ਕੋਈ ਨਾ ਜੁਪੀ ਹੋਵੇ ਤਾਂ ਕਰਕੇ ਉੱਥੇ ਨੁਕਸਾਨ ਕਰ ਗਿਆ ਇਹ ਕਦੀ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ
ਤਾਂ ਫਿਰ ਵੀ ਉਹਨਾਂ ਨੂੰ ਟੈਨਸ਼ਨ ਹੋ ਸੀ ਤਾਂ ਗੁਰੂ ਸਾਹਿਬ ਕਹਿੰਦੇ ਏਦਾਂ ਕਰੋ ਤੁਸੀਂ ਸਿਲਹਾ ਜਿਹੜਾ ਚੱਕਿਆ ਸੀ ਉਹਨੂੰ ਦੁਬਾਰਾ ਉੱਥੇ ਰੱਖ ਦੋ ਜਦ ਉਹ ਰੱਖ ਦਿੰਦੇ ਨੇ ਤਾਂ ਉਹ ਸਰਨਾ ਦੁਬਾਰਾ ਬੰਦ ਹੋ ਜਾਂਦਾ ਤਾਂ ਮਤਲਬ ਉਸ ਤੋਂ ਬਾਅਦ ਹੁਣ ਉਸ ਜਗ੍ਹਾ ਤੇ ਇੱਕ ਬੋੜੀ ਸਾਹਿਬ ਹੈ ਕਹਿੰਦੇ ਨੇ ਉੱਥੇ ਜੋ ਵੀ ਮਤਲਬ ਕਿ ਨਿਸ਼ਕਾਮ ਆਪਣੀ ਜੋ ਇੱਛਾ ਕਰਦੇ ਨੇ ਜਾਂ ਫਿਰ ਕੁਛ ਵੀ ਹੈ ਉਹਨਾਂ ਨੂੰ ਸਾਰੇ ਸਮੱਸਿਆਵਾਂ ਦੂਰ ਹੁੰਦੀਆਂ ਨੇ ਸੋ ਬੇਸਿਕਲੀ ਜੋ ਗੁਰੂ ਸਾਹਿਬ ਦਾ ਉੱਥੇ ਮਤਲਬ ਕਿ ਜੋ ਮੋਰਲ ਸੀਗਾ ਉਹ ਇਹੀ ਦੱਸਣਾ ਸੀਗਾ ਕਿ ਜੋ ਗੰਗਾ ਹੈ ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਹੀ ਹੈ ਮਤਲਬ ਕਿ ਗੁਰੂ ਸਾਹਿਬ ਦੀ ਸਿਫਤ ਸਲਾਹ ਕਰਨ ਚ ਗੁਰੂ ਸਾਹਿਬ ਦੀ ਭਗਤੀ ਕਰਨ ਚ ਹੀ ਹੈ ਕਿ ਸਾਨੂੰ ਜ਼ਰੂਰੀ ਨਹੀਂ ਹੈ ਕਿ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਜ਼ਰੂਰੀ ਹੈ ਅਗਰ ਅਸੀਂ ਘਰੇ ਬੈਠ ਕੇ ਹੀ ਨਾਮ ਜਪਤ ਕਰਦੇ ਹਾਂ ਆਪਣੀ ਇੰਨੀ ਪਾਵਰ ਕਰ ਲਈਏ ਤਾਂ ਜਿਹੜੀ ਗੰਗਾ ਹੈ ਉਹ ਸਾਡੇ ਘਰ ਵਿੱਚ ਹੀ ਆ ਜਾਏਗੀ ਸੋ ਗੁਰੂ ਸਾਹਿਬ ਨੇ ਇਹ ਛੋਟੀ ਜਿਹੀ ਸਟੋਰੀ ਮੈਂ ਜੋ ਪੜ੍ਹੀ ਸੀ ਉਹਦੇ ਵਿੱਚ ਮੈਨੂੰ ਬੜੀ ਅੱਛੀ ਲੱਗੀ ਇਹਦੇ ਨਾਲ ਰਿਲੇਟਿਡ ਕਿ ਜੋ ਕਬੀਰ ਜੀ ਵੀ ਕਹਿ ਰਹੇ ਨੇ ਤੇ ਗੁਰੂ ਸਾਹਿਬ ਵੀ ਜੀ ਦੱਸ ਰਹੇ ਹਾਂ ਸੋ ਮੈਂ ਨੈਕਸਟ ਰਿਕੁਐਸਟ ਕਰਾਂਗੀ ਬਾਕੀ ਸਭ ਦੇ ਵਿਚਾਰ ਹਾਂ ਬੇਟਾ ਇਹ ਕਿੱਥੋਂ ਤੁਸੀਂ ਸਾਖੀ ਲਈ ਸੀ ਬੇਟਾ ਕਿਹੜੀ ਬੁੱਕ ਚੋਂ ਅੰਕਲ ਇਹ ਨਾ ਇਨ ਮੈਂ ਨੈਟ ਤੇ ਸਰਚ ਕੀਤੀ ਸੀ ਸਿੱਖੀ ਵਿੱਕੀ ਹੈਗੀ ਇੱਕ ਮਤਲਬ ਉੱਥੇ ਮੰਥ ਆਫ ਦਾ ਸਾਖੀ ਆਉਂਦੀ ਹੈ ਸਾਖੀ ਆਫ ਦਾ ਮੰਥ ਆਉਂਦੀ ਹੈ ਤੇ ਇਕੱਠੀਆਂ ਹੀ ਹੁੰਦੀਆਂ ਤੇ ਉੱਥੇ ਫਿਰ ਮੈਨੂੰ ਅੱਛੀ ਲੱਗੀ ਮੈਨੂੰ ਮੈਂ ਥੋੜਾ ਬਹੁਤ ਸਰਚ ਕੀਤਾ ਤੇ ਮੈਨੂੰ ਫਿਰ ਮਿਲੀ ਗਈ ਵੈਰੀ ਗੁੱਡ ਸ਼ਾਬਾਸ਼ ਬੇਟਾ ਜਗ੍ਹਾ ਵੀ ਦੱਸੀ ਹੈ ਉੱਥੇ ਕਿਹੜੀ ਜਗ੍ਹਾ ਇਹ ਵਾਲੀ ਘਟਨਾ ਹੋਈ ਹੈ ਹਾਂਜੀ ਉਹ ਅੰਕਲ ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਪਹਿਲੀ ਨੀਂਹ ਰੱਖੀ ਸੀ ਨਾ ਸਿੱਖ ਧਰਮ ਦੀ ਬਨਾਰਸ ਵਿੱਚ ਉਸ ਉਦੋਂ ਫਿਰ ਗੁਰੂ ਹਰਗੋਬਿੰਦ ਸਿੰਘ ਜੀ ਦੇ ਟਾਈਮ ਤੇ ਭਾਈ ਗੁਰਦਾਸ ਜੀ ਉੱਥੇ ਪ੍ਰਚਾਰ ਕਰਦੇ ਸੀ ਉਸੇ ਦੇ ਸਮੇਂ ਦੌਰਾਨ ਗੁਰੂ ਤੇਗ ਬਹਾਦਰ ਜੀ ਜਦ ਉੱਥੇ ਆਏ ਸੀਗੇ ਇੱਕ ਵਾਰੀ ਫਿਰ ਉਦੋਂ ਮਤਲਬ ਇਹ ਹੋਇਆ ਸੀਗਾ ਚਲੋ ਬਹੁਤ ਵਧੀਆ ਸ਼ਾਬਾਸ਼ ਬੇਟਾ ਜ਼ਰੂਰ ਇਸ ਤਰ੍ਹਾਂ ਖੋਜ ਕੇ ਲਿਆਇਆ ਕਰੋ ਜੀ ਸਾਰੀਆਂ ਚੀਜ਼ਾਂ ਬਹੁਤ ਵਧੀਆ ਬੇਟੀ ਨੇ ਜਿਹੜੀ ਅੱਜ ਵਿਚਾਰ ਕੀਤੀ ਹੈ ਜੋ ਭਗਤ ਕਬੀਰ ਜੀ ਅੱਜ ਸਲੋਕ ਵਿੱਚ ਸਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਨ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਨ ਵਿਚਾਰ 'ਚ ਵੀ ਬੜਾ ਪਿਆਰਾ ਲਿਖ ਰਹੇ ਹਨ ਜੀ ਤੀਰਥ ਨਹਾਉਣ ਜਾਓ ਤੀਰਥ ਨਾਮ ਹੈ ਆਹਾ ਉਹਾਂ ਕਹੋ ਕਹੀਏ ਸਹਿਜ ਮਤਵਾਰਾ ਤੀਰਥ ਰਾਮ ਰਸ ਗਿਆਨ ਵਿਚਾਰਾ ਵਾਹ ਜੀ ਗੰਗਾ ਜਲ ਗੁਰ ਗੋਬਿੰਦ ਨਾਮ ਵਾਹ ਜੀ ਰਣਜੀਤ ਸਿੰਘ ਜੀ ਬਹੁਤ ਪਿਆਰੀ ਵਿਚਾਰ ਕਰ ਰਹੇ ਨੇ ਜੀ ਬਿਲਕੁਲ ਜੋ ਕਬੀਰ ਜੀ ਕਹਿ ਰਹੇ ਹਨ ਕਿ ਭਾਵੇਂ ਤੁਸੀਂ ਉਸ ਸੋਰਸ ਦੇ ਕੋਲ ਰਹਿਣਾ ਸ਼ੁਰੂ ਕਰ ਦਿਓ ਆਲੇ ਦੁਆਲੇ ਆਪਣੀ ਸੰਗਤ ਦੇ ਵਿੱਚ ਰਹੋ ਹਾਂ ਸਾਡਾ ਮਨ ਤਾਂ ਜ਼ਰੂਰ ਚੇਂਜ ਹੋਏਗਾ ਪਰ ਅਗਰ ਅਸੀਂ ਸਿਰਫ ਮਕੈਨੀਕਲ ਐਕਸਰਸਾਈਜ਼ ਕਰਦੇ ਹਾਂ ਆਪਣਾ ਨਿਤਨੇਮ ਕਰਨ ਵਾਸਤੇ ਤਾਂ ਉਹ ਸਾਡੀ ਉਹਦੇ ਤੋਂ ਵਿਕਾਰਾਂ ਤੋਂ ਖਲਾਸੀ ਨਹੀਂ ਹੋ ਸਕਦੀ ਹਾਂ ਜਦੋਂ ਅਸੀਂ ਰਸ ਪੀਣ ਦੀ ਗੱਲ ਕਰਾਂਗੇ ਆਹਾ ਜਦੋਂ ਸਾਨੂੰ ਨਿਤਨੇਮ ਕਰਨ ਦਾ ਰਸ ਆਏਗਾ ਅੱਖ ਹੈ ਮੰਗੈ ਦੇ ਦੇ ਜਦੋਂ ਅਸੀਂ ਇਸ ਤਰ੍ਹਾਂ ਮੰਗਾਂਗੇ ਦਾਤ ਕਰੇ ਦਾਤਾਰ ਤਾਂ ਉਹ ਦਾਤਾ ਤਰੁੱਟ ਕੇ ਜ਼ਰੂਰ ਦਾਤ ਦੇ ਜ਼ਰੂਰ ਸਾਨੂੰ ਰਸ ਵੀ ਬਖਸ਼ੇਗਾ ਜ਼ਰੂਰ ਸਾਨੂੰ ਇਸ ਕਿਉਂਕਿ ਬਾਣੀ ਅਸੀਂ ਰੋਜ਼ ਪੜ੍ਹਦੇ ਹਾਂ ਕਿ ਜਦੋਂ ਅਸੀਂ ਭਾਓ ਨਾਲ ਪੜ੍ਹਦੇ ਹਾਂ ਤੇ ਦੁੱਖ ਪਰ ਹਰ ਸੁੱਖ ਘਰ ਸਾਡੇ ਆਉਂਦੇ ਹੀ ਆਉਂਦੇ ਬਹੁਤ ਪਿਆਰਾ ਸ਼ਾਬਾਸ਼ ਬੇਟਾ ਬਿਨ ਹਰ ਭਗਤ ਨਾ ਮੁਕਤ ਹੋ ਉਹਦੀ ਭਗਤ ਕੀਤਿਆਂ ਬਗੈਰ ਸਾਨੂੰ ਮੁਕਤੀ ਨਹੀਂ ਮਿਲੇਗੀ ਭਗਤੀ ਵੀ ਅਸੀਂ ਭਗਤ ਕਿਹਨੂੰ ਕਹਿ ਸਕਦੇ ਹਾਂ ਭਗਤੀ ਕਿਹਨੂੰ ਕਹਿ ਸਕਦੇ ਹਾਂ ਕਿਸ ਤਰ੍ਹਾਂ ਦੀ ਭਗਤੀ ਹੋ ਸਕਦੀ ਹੈ ਬਹੁਤ ਪਿਆਰੀ ਵਿਚਾਰ ਜਿਹੜੀ ਗਿਆਨੀ ਸੰਤ ਸਿੰਘ ਦੀ ਮਸਕੀਨ ਭਗਤੀ ਵਾਸਤੇ ਕਰਦੇ ਹਨ ਉਹ ਕਹਿੰਦੇ ਹਨ ਗੁਰੂ ਦਾ ਭਗਤ ਉਹ ਹੈ ਜਿਹੜਾ ਆਪਣੇ ਕੱਪੜਿਆਂ ਤੋਂ ਨਹੀਂ ਆਪਣੇ ਦਿੱਖ ਤੋਂ ਨਹੀਂ ਹਾਂ ਦਿੱਖ ਕਰਕੇ ਵੀ ਜ਼ਰੂਰ ਸਾਨੂੰ ਇਸ ਤਰ੍ਹਾਂ ਲੱਗੇਗਾ ਕਿ ਵਾਕਈ ਭਗਤ ਹੈ ਪਰ ਉਹਦੇ ਕਰਮ ਉਹਦਾ ਜੀਵਨ ਇਸ ਤਰ੍ਹਾਂ ਦਾ ਹੋਏਗਾ ਉਹਦਾ ਕਹਿਣੀ ਤੇ ਰਹਿਣੀ ਇਸ ਤਰ੍ਹਾਂ ਦੀ ਹੋਏਗੀ ਜਿਵੇਂ ਮੈਂ ਬੜੀ ਵਾਰੀ ਸੁਣਦਾ ਹੈ ਵੀ ਸਰਜੀਤ ਸਿੰਘ ਦੇ ਮੁੱਖੋਂ ਇਹ ਗੱਲ ਬਹੁਤ ਵਾਰੀ ਕਰਦੇ ਹਨ ਸਹਿਜ ਪਾਠ ਕਰਦੇ ਹਾਂ ਪਹਿਲਾਂ ਆਉਂਦਾ ਹੈ ਕਿ ਹਰ ਜੋ ਕਿਛ ਕਰੇ ਸੋ ਹਰ ਕਿਆ ਭਗਤਾਂ ਪਾਇਆ ਅੱਗੇ ਜਾ ਕੇ ਆਉਂਦਾ ਹੈ ਕਿ ਹਰ ਸੋ ਕਿਛ ਕਰੇ ਜੋ ਹਰ ਕਿਆ ਸੰਤਾਂ ਪਾਇਆ ਉਸ ਤਰ੍ਹਾਂ ਦੇ ਸੰਤ ਉਸ ਤਰ੍ਹਾਂ ਦੇ ਭਗਤ ਹਨ ਹਾਂਜੀ ਜਸਮੀਨ ਕੌਰ ਜੀ ਕੋਈ ਵਿਚਾਰ ਦੇਣਾ ਚਾਹੁੰਦੇ ਹਨ ਸ਼ਾਬਾਸ਼ ਬੇਟਾ ਆਓ ਜੀ ਵਾਹਿਗੁਰੂ ਜੀ ਕੀ ਫਤਿਹ ਜੀ ਸਾਰੀ ਸਿੱਖੀ ਹੈ ਸਭ ਫਟਾ
जसमीन कौर जी इस वडियाई विचार दी ड्यूटीज नू या बाकी सारे कार्यां नू लीड कर रहे हैं जो इन्हां नू भी नहीं मार रहे हैं बहुत वधिया विचार कर रहे हो। मैं नरेंद्र जी नू बेनती करांगा कि बड़ी प्यारे विचार इन्हां कोल भी हैं जी जरूर सानू अपने वांझा ना रख्या करन प्यारे प्यारे विचारां तों। शाबाश बेटा जसमीन कौर जी जिहड़ी तुसीं गल कीती है ना असीं भी लोचदे हाँ कि सानू जिहड़ी दात सतगुर सच्चे पातशाह अज बख्शिश कर रहे हैं कितें साढ़े जीवन विच भी घर घर जाए तां वाकई इस जीवन का आनंद उस विच है। हाँ बड़ियां चीज़ां असीं लोचदे भी हाँ कोशिश करते हाँ कि साढ़े कोल आण बट असल चीज जो तुसीं गल कीती है उही है। मैं परविंदर जी नूं बेनती करांगा कि अखीरली विचार करके उस तों बाद श्लोक पढ़ के समाप्ति करिए जी। हाँ जी परविंदर जी मैं परविंदर जी जब तक आते हैं मैं एक दो बेनतियां करनी हैं। हाँ जी अगर आप सारी संगत नूं प्रवान होवे तो मैं सारे नूं बेनती करांगा कि अगर परविंदर जी प्रवानगी देन कि सानू संगत फीडबैक जरूर भेजे आया कि असीं ठीक कर रहे हाँ कि गलतियां कर रहे हाँ या होर केड़ी एहो जी इंप्रूवमेंट की जरूरत है या होर की इहदे विच करिए आपां की चेंजेस करिए या की होर चीज़ां लैके आईए ताकि सतगुर दे होर नेड़े हो सकीए होर भगती साड़ी होर वधे साड़ी पेशेंस होर वधे साड़ी टॉलरेंस पावर होर वधे असी गुरबाणी गुरु दे होर नेड़े हो सकी इहो जिहा सानू सुजैशन्स जरूर दिओ। एक होर बेनती सी कि हर इतवार आसा ही वार दी विचार आपां एक एक दो दो पौड़ियां करके स्लो करके छके करके करिए ताकि आसा ही दी वार दा जिहड़ा पाठ है एक बहुत वड्डी अमुली जीवन जाच है। सतगुर सच्चे पातशाह ने हरेक पहलू ओहदे च छुया है कवर कीता है और बड़ी वधिया विचार सानू ओहदे तों सेध और बड़ी जल्दी ग्रैस होई जी बड़ी जल्दी असीं उस चीज़ दे जीवन च अपने अकॉर्डिंग उस पाठ दे अकॉर्डिंग अपने जीवन नूं कर सकांगे। अगर संगत प्रवानगी देवे मैनू चैट च यस जरूर लिखियो वाई या एन जरूर लिखियो कि ए या कबीर दे श्लोक करते रहिए या असी आशा जी वाह कर सकते हैं। वाह जी बहुत धन्यवाद जी। मैम जिस तरह तुसी वाई लिखी है मैं सारे संगत नूं बेनती करांगा कि सानू सुजेशन्स भी जरूर दिओ कि असी की इनू चेंज करिए या इस तरह चलन दईए या संगत दी तुसी सारी संगत बहुत सारे 40 परिवार साढ़े को जुड़ते हैं हरेक बार एक या दो ही लगातार उस पार्टिसिपेट करते हैं। मैं सारे चंगे सारे चरणों च सारी संगत के चरणों च दो हाथ जोड़ के जरूर बेनती करांगा कि मैनू लगता है कि असी अगर अपने विचार प्रगट करांगे भावे लिख के करिए या बोल के करिए मैनू लगता है कि ये जिहड़ी मैल साढ़े अंदर साढ़े जन्मां जन्मां दी जमी है बड़ी छेती बड़ा जिहड़ा सतगुर दा स्थान है ना जगमग नूर स्थान है बड़ा वड्डा इहदे कोल जिहनूं असीं ओह कहिंदे आ पंजाबी झावां है बड़ी छेती इह मैल साढ़ी उतार सकदा। मैं रविंद्र जी नूं फिर बेनती करांगा कि दो शब्द कह के फिर उस तों बाद आपां श्लोक दुबारा पढ़ीए जी। आओ जी रविंद्र जी हो गया है जी बेनती है जी इस श्लोक जो पढ़िया है
ਜਿਹਨੇ ਸੰਖੇਪ ਵਿੱਚ ਇਹਦਾ ਭਾਵ ਇਹੀ ਹੈ ਵੀ ਮਨ ਦੀ ਪਵਿੱਤਰਤਾ ਸਰੀਰ ਦੀ ਪਵਿੱਤਰਤਾ ਵਾਸਤੇ ਸੰਸਾਰ ਵਿੱਚ ਬਹੁਤ ਭੱਜ ਦੌੜ ਹੁੰਦੀ ਹੈ ਪਰ ਅਸਲ ਜਿਹੜਾ ਮਨ ਦੀ ਪਵਿੱਤਰਤਾ ਕਿਵੇਂ ਹੋਵੇ ਉਹ ਅਸੀਂ ਕਿਸ ਤਰ੍ਹਾਂ ਕਰ ਸਕਦੇ ਹਾਂ ਇਹ ਇਹਦੇ ਬਾਰੇ ਸਾਨੂੰ ਗਿਆਨ ਜੋ ਕਬੀਰ ਜੀ ਦੇ ਰਹੇ ਹਨ ਤੇ ਇਹਦਾ ਰਾਹ ਵੀ ਵਿਖਾ ਰਹੇ ਹਨ ਵੀ ਬਿਨ ਹਰ ਭਗਤ ਨਾ ਮੁਕਤ ਹੋਏ ਜੇ ਮਨ ਦੀ ਪਵਿੱਤਰਤਾ ਬਣਾਉਣੀ ਹੈ ਤੇ ਹਰੀ ਦੀ ਭਗਤੀ ਜਿਹੜੀ ਹੈ ਉਹ ਕੋਲ ਚਾਹੀਦੀ ਹੈ ਤੇ ਹਰੀ ਦੀ ਭਗਤੀ ਜਿਹੜੀ ਹੈ ਉਹ ਸਾਨੂੰ ਗੁਰੂ ਦੁਆਰਾ ਹੀ ਮਿਲ ਸਕਦੀ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਸਾਰੇ ਇਸ ਵਿਚਾਰ ਉੱਤੇ ਮੋਹਰ ਲਾਉਂਦੇ ਹਨ ਕਹਿੰਦੇ ਹਨ ਹਰ ਧਨ ਸੰਚੀ ਹੈ ਭਾਈ ਜੇ ਹਾਲਤ ਪਲਤ ਹਰ ਹੋਏ ਸਿਖਾਈ ਹਰੀ ਦਾ ਧਨ ਜਿਹੜਾ ਉਹ ਸੰਚਣਾ ਹੈ ਜਿਹਦੇ ਨਾਲ ਮਨ ਦੀ ਪਵਿੱਤਰਤਾ ਹੋਣੀ ਹੈ ਅਸੀਂ ਉਹ ਚੀਜ਼ ਬਾਜ਼ਾਰ ਵਿੱਚੋਂ ਸੌਦਾ ਕਰਕੇ ਲਿਆਉਂਦੇ ਹਾਂ ਜਿਹਦਾ ਸਾਨੂੰ ਲਾਹਾ ਮਿਲੇ ਤੇ ਲਾਹਾ ਵੀ ਉਹ ਮਿਲੇ ਸਾਨੂੰ ਅਸੀਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਲੰਬੇ ਸਮੇਂ ਤੱਕ ਲਾਹਾ ਮਿਲਦਾ ਰਹੇ ਸੋ ਨਾਮ ਧਨ ਇੱਕ ਇਹੋ ਜਿਹਾ ਧਨ ਹੈ ਜੇ ਹਲਤ ਪਲਤ ਹਰ ਹੋਏ ਸਿਖਾਈ ਸਾਡੇ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਬਾਣੀ ਮੰਨਦੀ ਹੈ ਇਹਦਾ ਲੰਬੇ ਸਮੇਂ ਤੱਕ ਲਾਹਾ ਜਿਹੜਾ ਹੈ ਉਹ ਮਿਲਦਾ ਰਹੇਗਾ ਆਗੈ ਸੁੱਖ ਮੇਰੇ ਮੀਤਾ ਪਾਤਸ਼ਾਹ ਆਨੰਦ ਪ੍ਰਾਪਤ ਕੀਤਾ ਸੋ ਹਰ ਧਨ ਸੰਚੀ ਹੈ ਭਾਈ ਤੇ ਹਲਤ ਪਲਤ ਹਰ ਹੋਏ ਸਿਖਾਈ ਸੋ ਇਹ ਅਸੀਂ ਉਦਮ ਉਪਰਾਲਾ ਅਰਦਾਸ ਕਰਨੀ ਹੈ ਜੀ ਸੋ ਇਹ ਦੋ ਸਲੋਕ ਜਿਹੜੇ ਹੈ ਫਟਾਫਟ ਪਿੰਜ ਨੂੰ ਬੇਨਤੀ ਹੈ ਪੜ੍ਹ ਕੇ ਅਸੀਂ ਸਮਾਪਤੀ ਵਾਲੇ ਪਾਸੇ ਅਤੇ ਬੁਲਾਈਏ ਜੀ ਜੀ ਇੱਕ ਚੀਜ਼ ਹੋਰ ਸੰਗਤ ਨੂੰ ਸਾਰਿਆਂ ਨੂੰ ਤੁਸੀਂ ਵੀ ਆਪਣੇ ਵੱਲੋਂ ਬੇਨਤੀ ਕਰਦੇ ਹੋ ਜੀ ਕਿ ਸਾਡੇ ਜੀਵਨ ਵਿੱਚ ਰੋਜ਼ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ ਹਨ ਜਿਹਨਾਂ ਤੋਂ ਕਈ ਵਾਰੀ ਅਸੀਂ ਹਾਰ ਜਾਂਦੇ ਹਾਂ ਤੇ ਕਈ ਵਾਰੀ ਜਿੱਤ ਜਾਂਦੇ ਹਾਂ ਤੇ ਮੈਨੂੰ ਲੱਗਦਾ ਹੈ ਕਿ ਉਹ ਸੰਗਤ ਨੂੰ ਸਾਡੇ ਨਾਲ ਜਾਂ ਅਸੀਂ ਸੰਗਤ ਨਾਲ ਜ਼ਰੂਰ ਸ਼ੇਅਰ ਕਰਿਆ ਕਰੀਏ ਤਾਂ ਕਿ ਲੱਗੇ ਕਿ ਸਾਨੂੰ ਜੀਵਨ ਵਿੱਚ ਆਹ ਔਕੜ ਆ ਰਹੀ ਹੈ ਅਸੀਂ ਸੰਗਤ ਵਿੱਚ ਆਹ ਇਹਦਾ ਸੋਲੂਸ਼ਨ ਸੁਣਿਆ ਸੀ ਤੇ ਇਹਨੂੰ ਅਪਣਾ ਕੇ ਦੇਖੀਏ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ ਕਿ ਜ਼ਰੂਰ ਇਹਦੇ 'ਚ ਆਹ ਪਾਰਟੀਸਪੇਟ ਕਰਿਆ ਕਰੋ ਜੀ ਵਾਹ ਮਨ ਮੈਂ ਸਿੰਚੋ ਹਰ ਹਰ ਨਾਮ ਹਾਂਜੀ ਏਕਤਾ ਕੌਰ ਜੀ ਦੋਨੋਂ ਸਲੋਕ ਪੜ੍ਹ ਕੇ ਕਰੋ ਜੀ ਹਾਂਜੀ ਕਬੀਰ ਹਰ ਨਾ ਦੁਬਲਾ ਲਾਖ ਅਹੇਰੀਏ ਕਿਓ ਕੀਤਾ ਮਨੋ ਹਾਲ ਕਬੀਰ ਹਰ ਨਾ ਦੁਬਲਾ ਹਰਿਆਰਾ ਤਾਲ ਲਾਖ ਅਹੇਰੀ ਏਕ ਜਿਉ ਕੇਤਾ ਬੰਚੋ ਕਾਲ ਕਬੀਰ ਗੰਗਾ ਤੀਰ ਜੋ ਕਰ ਕਰੈ ਪੀਵੈ ਨਿਰਮਲ ਨੀਰ ਬਿਨ ਹਰ ਭਗਤ ਨ ਮੁਕਤ ਹੋਏ ਇਉਂ ਕਹਿ ਰਮੈ ਕਬੀਰ ਕਬੀਰ ਗੰਗਾ ਤੀਰ ਜੋ ਕਰ ਕਰੈ ਪੀਵੈ ਨਿਰਮਲ ਨੀਰ ਬਿਨ ਹਰ ਭਗਤ ਨ ਮੁਕਤ ਹੋਏ ਇਉਂ ਕਹਿ ਰਮੈ ਕਬੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ